कि खन्ना दे विच आया बलदेव कुमार जो खन्ना दी ही एक लड़की दे नाल 2007 दे विच विआह सीगा। उसने भारत आके विजिट वीजे ते आया, उसने दोष लाया कि पाकिस्तान दे विच हिंदू ते सिख ता की मुसलमानां दी ही जिंदगी बड़ी बदतर है। नरेंद्र मोदी ने उसने बबर शेर दसिया, इमरान खान की टेढ़े ढंग नाल आलोचना की है, खास करके पाकिस्तानी फौज की। इस दौरान इसने करतारपुर कोरीडोर की जी शुरुआत हुई थी, उस दौरान नवजोत सिंह सिद्धू ते भी दोष लाए ने कि नवजोत सिंह सिद्धू जड़ा हैगा पाकिस्तान के दौरे पर जाके सियासी स्टंट कर रहे हैं। तो सिद्धू तो कमर जवेद बाजवा पाकिस्तानी फौज मुखी की जफ्फी में भी इसने सियासी स्टंट दसिया। ये सरकारां बहुत कुछ कर रही जी, इन्होंने कोई स्टंट बना लिया वे शर्मा करके किसी रिलेशन बना के लिया वे इधर इन्हू कहो है कोई कर पॉलिसी से अं बदनाम करिए, सिद्धू नू भी बदनाम करना, इमरान खान नू भी, जिहड़ा लांघे च भी हो जी गलबात नू थोड़ा बहुत तार पिंड करन दी गल। तो यकदम वो जे रिलेशन आके इस तरह डिवेलप करना, खास करके मोदी साहब बारे कहना कि वह बबर शेर ने, भाई जे तुसी शेरां कोलों बच के आए हो तुहाडे मुताबक उत्थे मास नोचा जांदा घट गिणतियां दा, इधर भी तुसी मोदी साहब नू बबर शेर ही कह रहे हो। बबर शेर किहड़ा घा खांदे आ, बबर शेर के उत्ते भी बहुत सारे दोष है गुजरात के होर मामलों के घट गिणतियां उन्हां तों भी त्रपकदियां ने, तरह तरह करदियां ने बबर शेर तुहाडे मोदी साहब तों। गल तो उही है, कहिंदा मैं जंगल च गया, कहिंदा उत्थे मैनूं शेर मिल गया, कहिंदा फिर तैं की कीता, कहिंदा मैं की करना सी, उहदा शेर नहीं कीता जो कित कीता। एक शेर के मुँह चो निकल के तुसीं हुण दूजे शेर के मुँह च जाके तुसीं कहिंदे हो तुहानूं इत्थे MLA बना देगा शेर। हैलो ग्लोबल पंजाब प्रोग्राम के दानिशमंद दर्शकों का इस प्रोग्राम में परमिंदर सिंह टिवाणा वालों स्वागत, सत श्री अकाल, सलाम, नमस्कार, आदाब। ग्लोबल पंजाब टैलीविजन के प्रोग्राम देखने दे वास्ते तुसी ग्लोबल पंजाब TV की ऐप एंड्रॉयड रोकू आद ते डाउनलोड कर सकते हो, तो चैनल पंजाबी नू जिस ते प्रोग्राम पेश किए जाते हैं ये साढ़े कनेडा वाले चैनल पंजाबी नाम से बने यूट्यूब पेज पर तुसी इस प्रोग्राम का रिपीट वेख सकते हो। कनेडा भर के चैनल पंजाबी TV के प्रोग्रामों देखने वास्ते केबल नैटवर्क रॉजर बैल शाह टैलस तो इस नैटवर्क वेख सकते हो केबल TV पर। एंड इस प्रोग्राम के अज गलबात का विषय है कि खन्ना दे विच आया बलदेव कुमार जो खन्ना की ही एक लड़की दे नाल 2007 दे विच विआह सीगा। उसने भारत आके विजिट वीजे पर आया, उसने दोष लाए कि पाकिस्तान दे विच हिंदू तो सिख तक की मुसलमानों की ही जिंदगी बड़ी बदतर है। वो भारतीय जनता पार्टी के नेतावां दे नाल हुण दिल्ली जाएगा। नरेंद्र मोदी ने उसने बबर शेर दसिया, इमरान खान की टेढ़े ढंग नाल आलोचना की है, खास करके पाकिस्तानी फौज की कि उत्थे पाकिस्तान दे विच घट गिणतियां दे नाल बहुत जुल्म हो रहे हैं। हालांकि बहुते सबूत ये नहीं दे सकिया, कुछ घंटे MLA रहने वाला यह बलदेव कुमार जो सिख पहरावे दे विच है, इस दे उत्ते इस दी ही पार्टी दे एक आगू दा कतल दा भी दोष है, सूरज सिंह दे कतल दे इस दे दोष ने। पहला MC रहा ते फिर कुछ समय दे लई MLA बने आ, पर हुण खन्ना दे विच BJP दे नेतावां सोम प्रकाश आदि होर नेतावां दे ये नाल रलिया होया, तो इसने भारत दे विच सियासी शरण मंगी है, खास करके भारत पाकिस्तान संबंधां दे विच जो कुड़त्तण है उस नूं कैश करने विच बलदेव सिंह कोई कसर नहीं छड़ रहा। बलदेव कुमार खन्ना तो साढ़े रिपोर्टर ने, उन्हां नाल भी अपडेट लवेंगे। वैसे खन्ना दे विच RSS का भी बड़ा स्ट्रोंग केडर है, आम आदमी पार्टी की टिकट भी एक सरदार जिसने 60-70 लाख रुपया आम आदमी पार्टी नूं दिता सी, ते जिहदे चों 20-1 लाख रुपया दुर्गेश होरां ने हथों हथी वापस भी कर दिता, बाकी देने का वादा भी कर रहे ने। उस सरदार की टिकट कट के एक RSS के नेता नूं टिकट मिली सी, खैर वो वादियां गल्लां ने। पर इस दौरान बलदेव कुमार दी कीतियां होईयां की सारियां ही गल्लां सही ने, जां इह भारत पाकिस्तान की जिहड़ी कड़त्तड़ है उसनूं कैश करन की कोशिश दे विच इह कुछ कर रहा, तुहाडा इस दे बारे की नज़रिया है? जिहड़ा कह रहा कि पाकिस्तान दे विच घट गिणतियां जुल्म हो रहे ने। इस दौरान इसने करतारपुर कोरीडोर की जिहड़ी शुरुआत हुई सी, उस दौरान नवजोत सिंह सिद्धू ते भी दोष लाए ने कि नवजोत सिंह सिद्धू जिहड़ा हैगा पाकिस्तान दे दौरे ते जाके सियासी स्टंट कर रहे हैं। तो सिद्धू तो कमर जवेद बाजवा पाकिस्तानी फौज मुखी की जफ्फी में भी इसने सियासी स्टंट दसिया।
पर बलदेव कुमार जी तुसी भी सियासी आगू हो, इसने आख्या कि लोगों की बनतर बदतर जिंदगी बारे जो जिम्मेवार है वह सियासतदान ने, कोई दोरावा नहीं, सियासतदान बलदेव सिंह बलदेव कुमार जी तुसी भी हो। खैर तुहाडा इस दे बारे की नज़रिया कि बलदेव कुमार बाकी सही कह रहा, वैसे ये गल तो क्लीयर है, स्पष्ट है कि घट गिणतियां ते जाति ज़्यादातर वध गिणतियां किसी ना किसी रूप कर दिया ने, भावें इंडिया होवे ते भावें पाकिस्तान जां आस्ट्रेलिया कनेडा होवे, 19-21 दा फर्क हो सकदा, पर किते ना किते टॉर्चर घट गिणतियां नूं किसी ना किसी रूप दे विच होना ही पैंदा। तुहाडा इस दे बारे नज़रिया, हुण जिस तरह दिल्ली दे विच वी इक परम साहिब नां दा सरदार जिसने पटका बन्निया होया, वह भी कह रहा कि मैनू भी कुतुब होटल दे विच रेस्टोरेंट दे विच एंटर नहीं होने दिता गया सिख होने की बिना ते, की करोगे तुसी? वैसे इन खबरां दे विच सच्चाई घट ते पॉलिटिक्स ज़्यादा हुंदी है। तुसी ऑनर हो सर, हैलो हैलो इसने भी आख्या कि करतारपुर कोरीडोर ते ननकाणा साहब दे वास्ते वह सिर कलम दे वास्ते भी तैयार है, पर जी एडी गल है फिर तुसी उस जगह ते रह के क्यों नहीं लड़ाई लड़ते, क्यों तुसी मुल्क नूं छड के भज रहे हो? हैरानी इस गल दी, एक पासे एडे एडे दावे कि मैं इस वास्ते अपना सिर भी कटा सकदा, हालांकि सिर कटाउण दी नौबत नहीं, तुसी अपने ही पार्टी दे एक वर्कर सूरज सिंह दे कतल दे मामले दे विच फड़े गए सी बलदेव कुमार जी, पर सिर कलम वाली तो कोई गल नहीं, वह भी तुहाडी पार्टी का ही सी, तुहाडा हम ख्याल सी सूरज सिंह सरदार होएगा जां हिंदू होएगा, तो ये मुसलमान जां पाकिस्तान की ज्याति कितों आ गई? तुसी ऑनर हो सर, हैलो हाँ तुसी ऑनर हो सर, हाँ जी हाँ तुसी ऑनर हो जी जी हाँ गुरविंदर सिंह जी, हाँ जी हाँ गुरविंदर सिंह जी साढ़े ग्लोबल पंजाब तो रिपोर्टर ने, गुरविंदर सिंह जी तुसी बलदेव कुमार जी नूं मिले हो, फुटेज कल भी भेजी है, काफ़ी सारा मीडिया भारती हिंदुस्तानी मीडिया आया होया, की घटना क्रम है बलदेव कुमार होरां दी बॉडी लैंग्वेज जां की उन्हां ते जुल्म हो रहे ने जी, जिहड़े बयान करदे ने कि वाकई जो सही कह रहे आ जो दस रहे उह सही है कि पाकिस्तान दे विच जाति हुई है, उस नाल जाति हुई है जी, उहनां दी पीके पार्टी का जानी के सांसद सीगा उसे चुना गया सी ते मर्डर केस दे विच उथे जेल कट ही रहे ने जी, जेल कटण तो बाद इन्हां ने परिवार अपना पहले ही इंडिया भेज दिता गया सी ते इहनू आज भी टाइम हो गया दस भी जाया सी, पर देखण जे आउंदा भी इक इक तरह दा स्टंट भी इहनू मन्निया जा सकदा कि कल जीएनए दी भी मीटिंग हैगी सीगी ते बीजेपी दे कुछ वर्कर इहनां दे टच च हैगे ने लोकल, ਜਿੱਥੋਂ ਦੇਖਿਆ ਜਾਂਦਾ ਹੈਗਾ ਵੀ ਜਿੰਨੀਆਂ ਵੀ ਇਹਨਾਂ ਦੀਆਂ ਗੌਰਵ ਦਾ ਦੇਖਿਆ ਵੀ ਕੱਲ ਹੀ ਕਿਉਂ ਸਾਰਾ ਕੁਛ ਓਪਨਲੀ ਹੋਇਆ ਕਿਉਂਕਿ ਅਖਬਾਰਾਂ ਦੇ ਵਿੱਚ ਨੈਕਸਟ ਡੇਟ ਸਾਰੀਆਂ ਖਬਰਾਂ ਲੱਗੀਆਂ ਤੇ ਕੱਲ ਮਾਰਨਿੰਗ ਟਾਈਮ ਹੀ ਸਾਰਾ ਕੁਛ ਇਹ ਹੋਇਆ ਜੀ, ਇਹਦੇ ਵਿੱਚ ਸਾਰਾ ਕੁਛ ਛੱਕ ਦੇ ਵਧੇਰੇ ਜਿਵੇਂ ਆਪਾਂ ਮੰਨ ਸਕਦੇ ਹਾਂ, ਪਰ ਜੋ ਇਹ ਕਹਿੰਦੇ ਨੇ ਵੀ ਇਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੈਨੂੰ ਇੰਡੀਆ ਇੱਥੇ ਰਹਿਣ ਲਈ ਯੈਸ ਕਰ ਦਿੱਤਾ ਤੇ ਮੈਂ ਪਾਰਟੀ ਲਈ ਇਲੈਕਸ਼ਨ ਵੀ ਲੜਾਂਗਾ, ਪਰ ਇਹ ਨਹੀਂ ਦੱਸਿਆ ਗਿਆ ਵੀ ਕਿਸ ਪਾਰਟੀ ਵੱਲੋਂ ਇਲੈਕਸ਼ਨ ਲੜੇਗਾ, ਉਹ ਤਾਂ ਬੀਜੇਪੀ ਵੱਲੋਂ ਲੜੇਗਾ, ਕਲੀਅਰ ਹੀ ਹੈ ਹਾਂਜੀ, ਕਿਉਂਕਿ ਜਦੋਂ ਟਿਕਟ ਮੰਗ ਰਿਹਾ ਤਾਂ ਬੀਜੇਪੀ ਵੱਲੋਂ ਹੀ ਲੜੇਗਾ ਸਰ ਜੀ, ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਿਹਾ ਸਾਰਾ, ਇਹ ਜੋ ਵੀ ਹੈਗਾ ਮੈਂ ਤੈਨੂੰ ਪਲਾਨ ਸਮਝੂਗਾ ਵੀ ਪਲਾਨ ਦੇ ਮੁਤਾਬਕ ਹੀ ਹੋ ਰਿਹਾ ਹੈ ਜੀ, ਜੋ ਵੀ ਹੈ ਵੀ ਅੱਗੇ ਜਿੱਦਾਂ ਇਹਨਾਂ ਦੀ ਮੈਸੇਜ ਹੈਗੀ ਆ ਉਹ ਪਹਿਲਾਂ ਹੀ ਇੱਥੋਂ ਜਾਣ ਕੇ ਇਹਨਾਂ ਦੀ 2007 'ਚ ਮੈਰਿਜ ਹੋਈ ਸੀ ਜੀ, ਥੈਂਕ ਯੂ ਮਿਹਰਬਾਨੀ, ਜਿਸ ਤਰ੍ਹਾਂ ਇਹਨਾਂ ਬੱਚਿਆਂ ਦੀ ਨਾਨੀ ਜੋਤੀ ਨੇ ਵੀ ਆਖਿਆ ਸਰਕਾਰ ਪੰਜਾਬ ਦੀ ਨੂੰ ਤੇ ਕੇਂਦਰ ਦੀ ਨੂੰ, ਧੰਨਵਾਦ ਗੁਰਵਿੰਦਰ ਸਿੰਘ ਜੀ ਕਿ ਸਾਡੇ ਬੱਚਿਆਂ ਨੂੰ ਰਾਜਸੀ ਸ਼ਰਨ ਆ ਜਿਹੜੀ ਦਿੱਤੀ ਜਾਵੇ, ਕਿਉਂਕਿ ਪਿਛੋਕੜ ਇਹਨਾਂ ਦਾ ਖੰਨਾ ਦੇ ਨਾਲ ਹੈ, ਅਜੇ ਉਸ ਕੋਲ ਭਾਰਤੀ ਨਾਗਰਿਕਤਾ ਹੈਗੀ ਹੈ ਇਸ ਦੀ ਵਾਈਫ ਕੋਲ, ਅਤੇ ਕਿਤੇ ਨਾ ਕਿਤੇ ਪਰਿਵਾਰ ਸਿਆਸੀ ਲਾਹਾ ਲੈ ਰਿਹਾ, ਜਿਸ ਤਰ੍ਹਾਂ ਆਪਣੇ ਰਿਪੋਰਟਰ ਵੀ ਦੱਸ ਕੇ ਗਏ ਨੇ ਕਿ ਕਹਿ ਰਿਹਾ ਕਿ ਮੈਂ ਟਿਕਟ 'ਤੇ ਚੋਣ ਲੜਾਂਗਾ, ਮਸਲਨ ਇਮੋਸ਼ਨਲ ਪੱਤਾ ਆ, ਯਮੁਨਾਨਗਰ ਦੀ ਇੱਕ ਸਿੱਖ ਲੇਡੀ ਸੀ, ਉਸ ਦਾ ਕੋਈ ਕੇਸ ਸੀਗਾ, ਉਸਨੇ ਹਰਿਆਣਾ ਦੇ ਉੱਚ ਪੁਲਿਸ ਅਧਿਕਾਰੀ DGP ਸੀ ਸ਼ਾਇਦ ਸੂਬਾ ਸਿੰਘ ਜਾਂ ਮੇਰੇ ਜ਼ਿਲ੍ਹੇ ਸਿੰਘ ਮੇਰੇ ਯਾਦ ਨਹੀਂ ਆ ਰਿਹਾ, ਉਸ 'ਤੇ ਵੀ ਦੋਸ਼ ਲਾਏ ਸੀਗੇ ਕਿ ਉਸਨੇ ਮੇਰੇ ਨਾਲ ਦਫ਼ਤਰ ਬੁਲਾ ਕੇ ਜ਼ਿਆਦਤੀ ਕੀਤੀ ਹੈ, ਜਬਰ ਜਨਾਹ ਕੀਤਾ, ਉਹ ਸਿੱਖ ਲੇਡੀ ਵੀ 3-4 ਸਾਲ ਪਹਿਲਾਂ ਦੀ ਗੱਲ ਹੈ,
ਅਟਾਰੀ ਵਾਹਗਾ ਬਾਰਡਰ 'ਤੇ ਬੈਠੀ ਰਹੀ ਕਈ ਦਿਨ ਕਿ ਮੈਂ ਧਰਮ ਵੀ ਆਪਣਾ ਛੱਡਣਾ ਚਾਹੁੰਦੀ ਹਾਂ ਸਿੱਖ ਧਰਮ, ਅਤੇ ਮੈਂ ਪਾਕਿਸਤਾਨ ਜਾਣਾ ਚਾਹੁੰਦੀ ਹਾਂ, ਮੈਂ ਦੇਸ਼ ਨੂੰ ਛੱਡਣਾ ਚਾਹੁੰਦੀ ਹਾਂ, ਪਰ ਉਸਨੂੰ ਜਾਣ ਨਹੀਂ ਸੀ ਦਿੱਤਾ ਗਿਆ ਬਿਨਾਂ ਦਸਤਾਵੇਜ਼ਾਂ ਦੇ। ਇਹ ਚੀਜ਼ਾਂ ਹੁੰਦੀਆਂ ਨੇ। ਪਾਕਿਸਤਾਨ 'ਚ ਵੀ ਇੱਕ ਪਹਿਲਾਂ ਸਿੱਖ ਨੇ ਦੋਸ਼ ਲਾਏ ਸਨ, ਸਾਲ ਡੇਢ ਸਾਲ ਪਹਿਲਾਂ ਦੀ ਗੱਲ ਹੈ, ਕਿ ਉੱਥੇ ਵੀ ਮੇਰਾ ਜਬਰੀ ਧਰਮ ਪਰਿਵਰਤਨ ਕਰਾਇਆ ਜਾ ਰਿਹਾ, ਹਾਲਾਂਕਿ ਉਹ ਖਬਰ ਬਾਅਦ 'ਚ ਛਾਈਮਾਈ ਹੋ ਗਈ ਸੀ। ਸੋ ਇਹ ਕਈ ਵਾਰੀ ਪੈਂਤਰੇਬਾਜ਼ੀ ਵੀ ਜਾਪਦੀ ਹੈ। ਤੁਸੀਂ ਆਉਣਾ ਰਹੋ ਸਰ। ਵਾਹਿਗੁਰੂ ਜੀ ਜੀ, ਸੇਖੋ ਸਾਹਿਬ ਸਵਾਗਤ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਕਾਨ ਸਾਹਿਬ ਆਪ ਜੀ ਦਾ ਅਤੇ ਸੰਗਤਾਂ ਦਾ ਧੰਨਵਾਦ ਕਰਦੇ ਹੋਏ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ ਜੀ, ਪ੍ਰੇਮ ਭਰੀ ਜੀ ਸਤਿ ਸ਼੍ਰੀ ਅਕਾਲ। ਹਾਂ, ਬੇਨਤੀ ਹੈ ਜੀ, ਸਾਨੂੰ ਵੀ ਕੁਛ ਕਾਲਾ ਕਾਲਾ ਲੱਗਦਾ ਗੱਲ ਜੀ, ਕਿਉਂਕਿ ਇਹ ਸਰਕਾਰਾਂ ਬਹੁਤ ਕੁਛ ਕਰਦੀਆਂ ਜੀ, ਇਹਨਾਂ ਨੇ ਕੋਈ ਸਟੰਟ ਬਣਾ ਲਿਆ ਵੇ ਸ਼ਰਮਾ ਕਰਕੇ, ਕਿਸੇ ਨਾਲ ਰਿਲੇਸ਼ਨ ਬਣਾ ਕੇ ਇਹਨੂੰ ਲਿਆਂਦਾ ਵੇ, ਇੱਧਰ ਇਹਨੂੰ ਕਹੋ ਐ ਕੋਈ ਕਰ ਪੋਲਿਸੀ ਤੇ ਅਸੀਂ ਬਦਨਾਮ ਕਰੀਏ, ਸਿੱਧੂ ਨੂੰ ਵੀ ਬਦਨਾਮ ਕਰਨਾ, ਆਰਾਮ ਖਾਨ ਨੂੰ ਵੀ, ਤੇ ਜਿਹੜਾ ਲਾਂਘੇ ਚ ਵੀ ਹੋ ਜੀ ਗੱਲਬਾਤ ਨੂੰ ਥੋੜਾ ਬਹੁਤਾ ਤਾਰਤਮੀ ਤੋਂ ਕਰਨ ਦੀ ਗੱਲ, ਪਰ ਇਹ ਗੱਲ ਜਜਦੀ ਨੀ। ਫੇਸ ਦੱਸਦਾ ਵੀ ਕੋਈ ਉਵੇਂ ਨੀ ਆਇਆ ਜਿਵੇਂ ਦੁਖੀ ਹੋ ਕੇ ਫੇਸ ਦੱਸਦਾ, ਇਹਦਾ ਵੀ ਉਹ ਗੱਲ ਨੀ ਜੀ। ਧੰਨਵਾਦ, ਮਿਹਰਬਾਨੀ। ਬਿਲਕੁਲ, ਦੇਖੋ ਉਹ ਸਿਆਸੀ ਵਿਅਕਤੀ ਹੈ, ਜੇ ਉਹਦਾ ਪਿਛੋਕੜ ਵੇਖਿਆ ਜਾਵੇ ਆਪਣੀ ਹੀ ਪਾਰਟੀ ਦੇ ਵਿਅਕਤੀ ਦੇ ਕਤਲ ਦਾ ਉਸ 'ਤੇ ਦੋਸ਼ ਵੀ ਹੈ। ਪਹਿਲਾਂ ਐੱਮ ਸੀ ਰਿਹਾ, ਫਿਰ ਕੁਛ ਸਮੇਂ ਦੇ ਲਈ ਉਹ ਜਿਹੜਾ ਐੱਮ ਐੱਲ ਏ ਵੀ ਬਣਿਆ, ਅਤੇ ਇੱਕਦਮ ਉਹਦੇ ਜਿਹੜੇ ਰਿਲੇਸ਼ਨ ਆ ਕੇ ਇਸ ਤਰ੍ਹਾਂ ਡਿਵੈਲਪ ਕਰਨਾ, ਖਾਸ ਕਰਕੇ ਮੋਦੀ ਸਾਹਿਬ ਬਾਰੇ ਕਹਿਣਾ ਕਿ ਉਹ ਬੱਬਰ ਸ਼ੇਰ ਨੇ, ਭਾਈ ਜੇ ਤੁਸੀਂ ਸ਼ੇਰਾਂ ਕੋਲੋਂ ਬਚ ਕੇ ਆਏ ਹੋ, ਤੁਹਾਡੇ ਮੁਤਾਬਕ ਉੱਥੇ ਮਾਸ ਨੋਚਿਆ ਜਾਂਦਾ ਘੱਟ ਗਿਣਤੀਆਂ ਦਾ, ਇੱਧਰ ਵੀ ਤੁਸੀਂ ਮੋਦੀ ਸਾਹਿਬ ਨੂੰ ਬੱਬਰ ਸ਼ੇਰ ਹੀ ਕਹਿ ਰਹੇ ਹੋ। ਬੱਬਰ ਸ਼ੇਰ ਕਿਹੜਾ ਘਾਹ ਖਾਂਦੇ ਆ? ਬੱਬਰ ਸ਼ੇਰ ਦੇ ਉੱਤੇ ਵੀ ਬਹੁਤ ਸਾਰੇ ਦੋਸ਼ ਆ, ਗੁਜਰਾਤ ਦੇ ਜਾਂ ਹੋਰ ਮਾਮਲਿਆਂ ਦੇ ਵਿੱਚ ਘੱਟ ਗਿਣਤੀਆਂ ਉਹਨਾਂ ਤੋਂ ਵੀ ਤਰਪਕਦੀਆਂ ਨੇ, ਤਰ੍ਹਾਂ ਤਰ੍ਹਾਂ ਕਰਦੀਆਂ ਨੇ ਬੱਬਰ ਸ਼ੇਰ ਤੁਹਾਡੇ ਮੋਦੀ ਸਾਹਿਬ ਤੋਂ। ਸਿੱਖਾਂ ਦੇ ਨਾਲ ਤੁਸੀਂ ਪੰਜਾਬ 'ਚ ਵੇਖ ਲਓ, ਜੇ ਹੜ੍ਹਾਂ ਦੀ ਸਥਿਤੀ ਹੈ ਤਾਂ ਵੀ ਪੰਜਾਬ ਨੂੰ ਹੜ੍ਹਾਂ ਵਾਲੀ ਰਾਹਤ ਸੂਚੀ 'ਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ, ਇੱਧਰਲੇ ਬੱਬਰ ਸ਼ੇਰ ਦਾ ਕੀ ਕਰੋਗੇ? ਗੱਲ ਤਾਂ ਉਹੀ ਹੈ, ਕਹਿੰਦਾ ਮੈਂ ਜੰਗਲ 'ਚ ਗਿਆ, ਕਹਿੰਦਾ ਉੱਥੇ ਮੈਨੂੰ ਸ਼ੇਰ ਮਿਲ ਗਿਆ, ਕਹਿੰਦਾ ਫਿਰ ਤੈਂ ਕੀ ਕੀਤਾ? ਕਹਿੰਦਾ ਮੈਂ ਕੀ ਕਰਨਾ ਸੀ, ਉਹ ਤਾਂ ਸ਼ੇਰ ਨਹੀਂ ਕੀਤਾ ਜੋ ਕਿਤ ਕੀਤਾ। ਇੱਕ ਸ਼ੇਰ ਦੇ ਮੂੰਹ 'ਚੋਂ ਨਿਕਲ ਕੇ ਤੁਸੀਂ ਹੁਣ ਦੂਜੇ ਸ਼ੇਰ ਦੇ ਮੂੰਹ 'ਚ ਜਾ ਕੇ ਤੁਸੀਂ ਕਹਿੰਦੇ ਹੋ ਤੁਹਾਨੂੰ ਇੱਥੇ ਐੱਮ ਐੱਲ ਏ ਬਣਾ ਦੇਗਾ ਸ਼ੇਰ। ਖੈਰ, ਤੁਸੀਂ ਆਉਣਾ ਰਹੋ ਜੀ। ਹਾਂ, ਸਤਿ ਸ਼੍ਰੀ ਅਕਾਲ ਟਵਾਣਾ ਸਾਹਿਬ ਜੀ, ਭੁੱਲੋ ਸਾਹਿਬ। ਹਾਂਜੀ, ਗੱਲ ਇਹ ਵੀ ਜਿਹੜਾ ਇਹ ਬੰਦਾ ਕੱਲ ਆਇਆ, ਚਾਲਬਾਜ਼ ਜਿਹਾ ਲੱਗਦਾ ਹੈਗਾ, ਤਾਂ ਮੇਰਾ ਨਾਂ ਸੁਣਦਾ ਵਾ ਜੀ, ਜਿਹੜੇ ਸਿਆਸੀ ਬੰਦੇ ਜਿਵੇਂ ਆਪਣੇ ਇੱਧਰ ਨੇ ਇਹੋ ਜਿਹੇ, ਉਹ ਮਤਲਬ ਇਹਨਾਂ ਨੇ ਉੱਧਰ ਕਰੋੜਾਂ ਰੁਪਏ ਕਮਾਏ, ਕੇਸ ਤਾਂ ਪੈਣਾ ਹੀ ਸੀ, ਤੇ ਹੁਣ ਇਹ ਤੇ ਧੋਖਾ ਜਿਹਾ ਦਿੰਦਾ ਪਿਆ ਲੋਕਾਂ ਨੂੰ, ਇੱਧਰ ਸੇਫ ਮਿਲ ਗਿਆ ਸੋ, ਜਿਹੜਾ ਵਿਧਾਇਕ ਬਣ ਗਿਆ ਕੋਈ 40-50 ਹਜ਼ਾਰ ਵੋਟ ਪਈ ਚ ਬਣਿਆ ਨਾ, ਤੇ ਇੱਧਰ ਇਹਨੂੰ ਖਤਰਾ ਕਰਦਾ, ਉਹ ਲੋਕ ਇੱਡੇ ਇੰਨੇ ਨੀਗੇ ਮਾੜੇ ਜਿੰਨੇ ਆਖੀ ਜਾਂਦੇ ਆ, ਇਹਦੀ ਬਿਲਕੁਲ ਸਾਰੀ ਚਾਲ ਬਾਜ਼ੀ। ਇੱਧਰ ਕਿਹੜਾ ਸੇਫ, ਇੱਧਰ ਜੇ ਸਿੱਖਾਂ ਕਾਂਗਰਸ ਨੇ ਮਾਰੇ ਸਿੱਖ, ਮੋਦੀ ਨੇ ਮਾਰੇ ਮੁਸਲਮਾਨ ਮਾਰੇ, ਜੇ ਬਾਬਾ ਢਾਬਾ ਚ ਜਿੱਥੇ ਸਭ ਤੋਂ ਬਹੁਤ ਗਿਣਤੀ ਬਾਬਾ ਢੱਡੀਆਂ ਨੂੰ ਬਾਹਰ ਹੀ ਨਿਕਲਦੇ, ਮੈਂ ਵੋਟੀ ਵੋਟੀ ਕੱਢ ਕੇ ਲੈ ਜਾਂਦਾ, ਕੱਲ ਉਹਨਾਂ ਕੇਸ ਕਰਤਾ ਹੁੰਦੇ ਮਾਨ ਹਾਡੀ ਦਾ ਬੋਲਦਾ ਗਲਤ, ਇੱਥੇ ਕਿਹੜੀ ਸੱਚਾਈ ਹੈ, ਪੰਜਾਬ ਦੇ ਵਿੱਚ ਕਿਹੜਾ ਸੇਫ ਵੱਸਦਾ ਪਿਆ ਜੀ? ਥੈਂਕ ਯੂ। ਨਹੀਂ, ਗੱਲ ਤੁਹਾਡੀ ਦਰੁਸਤ ਹੈ। ਉਹ ਕਹਿੰਦੇ ਆ ਨਾ ਕਿ ਆਏ ਯਾਰ ਲਾਹੌਰੀ, ਪੁਛ ਪੁਛ ਘਣੀ ਮੁਹੱਬਤ ਥੋੜ੍ਹੀ, ਇਹਦੇ ਵਿੱਚ ਵੀ ਪੁਛ ਪੁਛ ਦੇ ਕੁਛ ਕਾਰਨ ਨੇ। ਐ ਤੁਸੀਂ ਆਉਣਾ ਰਹੋ ਸਰ। ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਸਿਰਗਿਰ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ। ਹਾਂਜੀ, ਮੈਂ ਤਾਂ ਇਹ ਕਹੂੰਗਾ ਚਲੋ ਘੱਟ ਗਹਿਣਤੀਆਂ ਤੇ, ਤਾਂ ਜਿਵੇਂ ਤੁਸੀਂ ਜ਼ਿਕਰ ਕੀਤਾ, ਸਾਰੇ ਹੀ ਹੁੰਦਾ ਹੈਗਾ ਵੀ ਆਪਣਾ ਜੁਰਮ ਜਿਹੜੀ ਕਰਦੀ ਆ ਆਪਣੀ ਬਹੁਤ, ਉਹ ਤਾਂ ਵੀ ਪਾਕਿਸਤਾਨ ਲੈ ਲਓ, ਇੰਡੀਆ ਲੈ ਲਓ, ਪਰ ਜਿਹੜੀ ਹੁਣ ਬਲਦੇਵ ਕੁਮਾਰ ਵਾਲਾ ਆਉਣਾ, ਇਹਦੀ ਇਹ ਸਿਆਸਤ ਇੱਕ ਸਿਆਸਤ ਦਾ ਰੰਗ ਹੀ ਹੈ। ਮੈਨੂੰ ਨੀ ਲੱਗਦਾ ਵੀ ਜਿਹੜੇ ਦੋਨੇ ਭੈਣ ਭਰਾ ਹਰਸਿਮਰਤ ਤੇ ਬਿਕਰਮਜੀਤ ਸਿੰਘ ਮਜੀਠੀਆ ਦਾ, ਉਦੋਂ ਹੀ ਬਿਆਨ ਆ ਜਾਂਦਾ ਹੈ, ਸਿੱਧੂ ਤੇ ਸੂਈ ਜਾ ਕੇ ਅੜਕ ਜਾਂਦੀ ਹੈ, ਪਤਾ ਨੀ ਇਹ ਕੀ ਗੱਲ ਹੈ ਵੀ ਇਹਨਾਂ ਨੂੰ ਕਿਉਂ ਲੜਦੀ ਹੈ ਸਿੱਧੂ ਦੋਈ ਨੀ। ਸੋ ਸਿਰਫ ਤੇ ਸਿਰਫ ਬਾਈ ਜੀ ਪ੍ਰੋਪੇਗੰਡਾ ਹੈ, ਦੂਜਾ ਇੱਕ ਪੋਲੀਟੀਕਲ ਮਾਈਲੇਜ ਲੈਣ ਦੀ ਲੋੜ ਹੈ, ਇਹਨੂੰ ਹੁਣ ਗਲੇ ਲਾ ਲਓ ਵੀ ਇਹਨਾਂ ਨੇ ਕੜੱਤਣ ਜਾਰੀ ਉਹ ਰੱਖਣੀ ਹੋਈ ਹੈ, ਇਸ ਕੇ ਇਹਨਾਂ ਨੇ ਸਿੱਧੂ ਨੀ ਵਿੱਚ ਲਿਆਉਣਾ ਹੈਗਾ। ਸੋ ਇਹਨਾਂ ਦਾ ਇੱਕੋ ਟਾਰਗੇਟ ਹੈ ਵੀ ਜੇ ਪਾਕਿਸਤਾਨ ਨਾਲ ਕੋਈ ਗੱਲ ਹੁੰਦੀ ਹੈ ਜਾਂ ਕਿਤੇ ਕਸ਼ਮੀਰ 'ਚ ਗੜਬੜ ਹੁੰਦੀ ਹੈ, ਈਵਨ ਦਿੱਲੀ 'ਚ ਵੀ ਕੋਈ ਦੰਗਾ ਹੁੰਦਾ, ਉਹ ਸਿੱਧੂ ਤੇ ਲਿਆਉਂਦੇ ਆ। ਅੱਗੇ ਵੀ ਸਵੇਰੇ ਸਿਮਰਤ ਨੇ ਪੁੱਛਿਆ ਸੀ, ਤੁਸੀਂ ਆਪਦੇ ਯਾਰ ਨੂੰ ਪੁੱਛ ਲਓ ਉੱਥੇ ਜਾ ਕੇ ਵੀ ਉਹ ਕੀ ਕਰਦਾ। ਸੋ ਇਹ ਤੇ ਮੇਰਾ ਖਿਆਲ ਹੈ ਮੂਰਖਤਾ ਹੀ ਸਿਆਸਤ ਹੈ ਜਿਹੜੀ ਕਿ ਕੜੱਤਣ ਪੈਦਾ ਕਰਨਾ ਚਾਹੁੰਦੀ ਹੈ, ਕੁਛ ਜਿਹੜੀਆਂ ਹੈਗੀਆਂ ਘੱਟ ਗਿਣਤੀਆਂ ਤੇ ਵੱਧ ਗਿਣਤੀਆਂ ਦੇ ਵਿਚਕਾਰ, ਖਾਸ ਕਰਕੇ ਮੈਂ ਕਹੂੰਗਾ ਮੁਸਲਮਾਨਾਂ ਤੇ ਸਿੱਖਾਂ ਦੇ ਵਿਚਕਾਰ, ਇਹ ਜਿਹਾ ਪਾੜਾ ਪਾਉਣੀਆਂ ਚਾਹੁੰਦੀਆਂ, ਮਾੜੀ ਸਿਆਸਤ ਆ ਬਾਈ ਜੀ ਮੈਂ ਤਾਂ। ਥੈਂਕ ਯੂ ਸ਼ੇਰਗਲ ਸਾਹਿਬ। ਗੱਲ ਉਹੀ ਹੈ ਨਾ ਕਿ ਇਹ ਜਿਹੜੀ ਤਿੰਨ ਤੇਰੀ ਸਿਆਸਤ ਹੈ, ਹਿੰਦੂ, ਸਿੱਖ ਤੇ ਮੁਸਲਮਾਨ,
ਦੋ ਧਿਰਾਂ ਕਿੱਧਰ ਜੁੜਦੀਆਂ ਨੇ, ਟਾਰਗੇਟ ਇਹੀ ਹੈ ਦੋਨਾਂ ਧਿਰਾਂ ਦਾ, ਖਾਸ ਕਰਕੇ ਸਿੱਖ ਨੇ ਜਿਹੜੇ ਉਹਨਾਂ ਨੂੰ ਹਿੰਦੂਆਂ ਨਾਲ ਜੋੜ ਕੇ ਰੱਖਿਆ ਜਾਵੇ ਜਾਂ ਮੁਸਲਮਾਨਾਂ ਨਾਲ, ਇਹ ਟ੍ਰੈਂਗਲ ਚੱਲ ਰਿਹਾ। ਮੁਸਲਮਾਨ ਅਤੇ ਹਿੰਦੂ ਦੋਨੇ ਧਿਰਾਂ ਸਿੱਖਾਂ ਨੂੰ ਜਿਹੜਾ ਭਾਵੇਂ ਤਾਂ ਕਹਿ ਲਓ ਗੁੰਮਰਾਹ ਕਰਦੀਆਂ ਨੇ, ਭਾਵੇਂ ਭੰਬਲ ਭੂਸੇ ਚਲਾਉਂਦੀਆਂ ਨੇ, ਮਤਲਬ ਸਿੱਖਾਂ ਨੂੰ ਨਿਊਟਰਲ ਨਹੀਂ ਛੱਡਿਆ ਜਾ ਰਿਹਾ, ਉਹਨਾਂ ਨੂੰ ਉਹ ਧਿਰ ਉੱਧਰ ਖਿੱਚ ਰਹੀ ਹੈ, ਉਹ ਧਿਰ ਉੱਧਰ ਖਿੱਚ ਰਹੀ ਹੈ, ਇਹ ਚੀਜ਼ਾਂ ਚੱਲਦੀਆਂ ਨੇ। ਬਾਕੀ ਇਹ ਠੀਕ ਹੈ ਕਿ ਘੱਟ ਗਿਣਤੀਆਂ ਕਿਤੇ ਵੀ ਨਹੀਂ, ਉਹਨਾਂ 'ਤੇ ਜ਼ੋਰ ਜਾਤੀ, ਆਪਣੇ ਪਿੰਡ 'ਚ ਹੀ ਮਹਾਜਨ ਪਰਿਵਾਰ ਰਹਿੰਦਾ ਹੋਵੇ, ਬਾਣੀਆਂ ਰਹਿੰਦਾ ਹੋਵੇ, ਲੋਕ ਮਿਹਣੇ ਮਾਰ ਹੀ ਮਾਰ ਦਿੰਦੇ, ਇਹ ਚੀਜ਼ਾਂ ਹੁੰਦੀਆਂ ਨੇ, ਇਸ ਨੂੰ ਮਨਫੀ ਨਹੀਂ ਕੀਤਾ ਜਾ ਸਕਦਾ। ਸਿੱਖਾਂ 'ਚ ਵੀ ਤੁਸੀਂ ਵੇਖ ਲਓ, ਸਿੱਖਾਂ 'ਚ ਵੀ ਜਿਹੜੇ ਸ਼ਹਿਰੀ ਸਿੱਖ ਬਰਦਰੀ ਹੈ ਜਾਂ ਭਾਪੇ ਨੇ, ਭਾਪਾ ਕੋਈ ਕਹਿਣਾ ਗੁਨਾਹ ਨਹੀਂ ਹੈ, ਮੈਂ ਕਲੀਅਰ ਕਰਦੇ ਹਾਂ, ਭਾਪਾ ਵੀ ਆਪਣੇ ਆਪ ਨੂੰ ਫਖਰ ਨਾਲ ਭਾਪੇ ਕਹਾਉਂਦੇ ਨੇ, ਭਾਪਾ ਕੋਈ ਮਾੜਾ ਲਫਜ਼ ਨਹੀਂ ਹੈ। ਸੋ ਉਹ ਉਹਨਾਂ ਨੂੰ ਵੀ ਟਾਰਗੇਟ ਆਮ ਸਿੱਖਾਂ ਵੱਲੋਂ ਕੀਤਾ ਜਾਂਦਾ, ਜਾਂ ਉਹ ਵੀ ਆਮ ਸਿੱਖਾਂ ਨੂੰ ਟਾਰਗੇਟ ਕਰਦੇ ਨੇ ਕਿ ਆਹ ਜੱਟ ਕੇ ਆ ਗਏ, ਆਹ ਜਟਵੈੜ ਆ ਗਈ, ਸਾਡੇ ਭਾਪੇ ਦੋਸਤ ਨੇ, ਉਹ ਕਹਿਣਗੇ ਕਿੱਦਾਂ ਆ ਜਟਵੈੜ, ਮੈਂ ਠੀਕ ਹੈ ਭਾਪੂ। ਸੋ ਇਹ ਚੀਜ਼ਾਂ ਆਮ ਹੁੰਦੀਆਂ ਨੇ। ਸਾਡੇ ਇੱਕ ਆਸਟ੍ਰੇਲੀਆ ਤੋਂ ਬਹੁਤ ਸਤਿਕਾਰਤ ਨੇ, ਉਹ ਆਏ ਮੀਡੀਆ 'ਚ ਨੇ, ਉਹ ਬਹੁਤ ਅੱਛੀ ਜੌਬ 'ਚ ਨੇ, ਅਤੇ ਉਹ ਦਰਬਾਰ ਸਾਹਿਬ ਆਏ, ਕਈ ਸਾਲ ਪੁਰਾਣੀ ਗੱਲ ਹੈ, ਉਹ ਦਰਬਾਰ ਸਾਹਿਬ ਜਦੋਂ ਪਾਲਕੀ ਦੀ ਸੇਵਾ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬਾਹਰ ਲਿਆਉਂਦੇ ਜਾਂਦੇ ਨੇ, ਤਾਂ ਉਤਸ਼ਾਹ ਹੁੰਦਾ ਵੀ ਚਲੋ ਅਸੀਂ ਵੀ ਗੁਰੂ ਸਾਹਿਬ ਦੀ ਪਾਲਕੀ ਨੂੰ ਮੋਢਾ ਲਾਈਏ। ਅਤੇ ਉਹਨਾਂ ਦੇ ਪਟਕਾ ਬੰਨਿਆ ਹੋਇਆ ਸੀ, ਜਿਸ ਤਰ੍ਹਾਂ ਦਿੱਲੀ ਵਾਲੇ ਆ ਪਰਮ ਸਾਹਿਬ ਦੇ ਜੀ ਦਾ ਕਾਫੀ ਰੌਲਾ ਪਿਆ ਕਿ ਮੈਨੂੰ ਵੀ ਕੁਤਬ 'ਚ ਐਂਟਰ ਨਹੀਂ ਹੋਣ ਦਿੱਤਾ ਗਿਆ, ਹਾਲਾਂਕਿ ਉਹ ਜਦੋਂ ਪਟਕੇ ਵਾਲਾ ਸਰਦਾਰ ਜੀ, ਉਹਦੇ ਜਿਸ ਤਰ੍ਹਾਂ ਸ਼ਹਿਰੀ ਸਿੱਖ ਪਟਕਾ ਬੰਨਦੇ ਨੇ, ਉਹ ਜਦੋਂ ਪਾਲਕੀ ਨੂੰ ਮੋਢਾ ਲਾਉਣ ਲੱਗਿਆ ਅਤੇ ਕਿਸੇ ਗੋਲ ਦਸਤਾਰ ਵਾਲੇ ਨੇ, ਚੰਗੇ ਦਾੜੇ ਵਾਲੇ ਨੇ ਮੋਢਾ ਮਾਰ ਕੇ ਪਰੇ ਕੀਤਾ, ਕਹਿੰਦਾ ਆਪਣੇ ਸੂਰਤ ਵੱਲ ਵੇਖ, ਆਪਣੇ ਸਿਰ ਵੱਲ ਵੇਖ ਕੀ ਬੰਨਿਆ ਤੂੰ। ਸੋ ਇਹ ਇਹ ਹੁੰਦਾ ਹੈ ਪ੍ਰੈਕਟੀਕਲ ਲਾਈਫ 'ਚ, ਇਹ ਹੁੰਦਾ, ਪਰ ਭਾਵੇਂ ਅਸੀਂ ਮੰਨੀਏ ਭਾਵੇਂ ਨਾ ਮੰਨੀਏ। ਹੁਣ ਜਿਹੜਾ ਇਸ ਦਿੱਲੀ ਵਾਲੇ ਨੌਜਵਾਨ ਦਾ ਜੋ ਪਹਿਰਾਵਾ, ਜਾਂ ਉਹ ਇੰਸਟਾਗ੍ਰਾਮ 'ਤੇ ਜੋ ਐਜ਼ ਏ ਮਾਡਲ ਪੇਸ਼ ਹੋ ਰਿਹਾ, ਉਹ ਤੁਹਾਨੂੰ ਲੱਗਦਾ ਕਿ ਇੱਕ ਸੰਜੀਦਾ ਸਿੱਖ ਦਾ ਇੱਦਾਂ ਦਾ ਪਹਿਰਾਵਾ ਹੋ ਸਕਦਾ? ਇੱਦਾਂ ਦਾ ਜੇ ਪਹਿਰਾਵਾ ਪਾ ਕੇ ਬੰਦਾ ਗੁਰੂ ਘਰ ਵੀ ਜਾਂਦਾ, ਤਾਂ ਉਹ ਅਜੀਬ ਤਰੀਕੇ ਨਾਲ ਉਸਨੂੰ ਫਿਰ ਕੀਤਾ ਜਾਂਦਾ, ਕਿਉਂਕਿ ਹਰ ਧਰਮ ਦਾ ਇੱਕ ਡਰੈਸ ਕੋਡ ਹੈ। ਹੋਰ ਤਾਂ ਹੋਰ, ਧੋਤੀ ਇੰਡੀਆ ਦਾ ਆਣਾ ਲਾਣਿਆ ਨੈਸ਼ਨਲ ਪਹਿਰਾਵਾ ਹੈ, ਰਵਾਇਤੀ ਪਹਿਰਾਵਾ ਹੈ, ਜਿਵੇਂ ਸਾਡੇ ਪੰਜਾਬ ਦੇ ਲੀਡਰ ਕੁੜਤਾ ਪਜਾਮਾ ਪਾਉਂਦੇ ਨੇ, ਧਾਰਮਿਕ ਲੋਕ ਕੁੜਤਾ ਪਜਾਮਾ ਪਾਉਂਦੇ ਨੇ। ਹੁਣ ਗ੍ਰੰਥੀ ਸਿੰਘ ਆ ਤਾਬਿਆਂ ਬੈਠੇ, ਪੈਂਟ ਸ਼ਰਟ ਪਾ ਕੇ ਪ੍ਰਵਾਨ ਕਰ ਲਓਗੇ ਤੁਸੀਂ? ਨਹੀਂ, ਗੋਲ ਦਸਤਾਰ ਹੋਵੇ, ਲੰਮਾ ਚੋਗਾ ਹੋਵੇ, ਲੰਮਾ ਕਛਹਿਰਾ ਹੋਵੇ, ਕਛਹਿਰਾ ਵੀ ਟਕਸਾਲੀ ਹੋਵੇ, ਕਿਉਂਕਿ ਕਛਹਿਰੇ ਵੀ ਅੱਡ ਅੱਡ ਵੰਡੇ ਗਏ, ਉਹ ਪ੍ਰਵਾਨ ਕੀਤਾ ਜਾਂਦਾ। ਪੰਡਿਤ ਹੈ ਜਿਹੜਾ ਜੀਨ ਪਾ ਕੇ ਫੇਰੇ ਕਰਾਉਣ ਲੱਗ ਜੇ, ਤੁਸੀਂ ਪ੍ਰਵਾਨ ਕਰ ਲਓਗੇ? ਨਹੀਂ। ਹੁਣ ਇੰਡੀਆ ਦਾ ਜਿਹੜਾ ਕਾਨੂੰਨ ਟਰਾਂਸਪੋਰਟ ਦਾ ਆਇਆ, ਉਸ ਕਾਨੂੰਨ ਦੇ ਵਿੱਚ ਅਗਰ ਤੁਸੀਂ ਧੋਤੀ ਪਾ ਕੇ ਟਰੱਕ ਚਲਾਉਂਦੇ ਹੋ, ਧੁੰਮਾ ਚਾਦਰਾ ਜੋ ਪੰਜਾਬੀ ਲਾਉਂਦੇ ਨੇ, ਜਾਂ ਲੂੰਗੀ ਪਾ ਕੇ ਟਰੱਕ ਚਲਾਉਂਦੇ ਹੋ, ਆ ਸਾਊਥ ਵਾਲੇ ਲੂੰਗੀ ਪਾਉਂਦੇ ਨੇ ਕਿਉਂਕਿ ਉਹਨਾਂ ਦਾ ਪਹਿਰਾਵਾ, ਆ ਪੀ ਚਿਦੰਬਰਮ ਲਾਈ ਲੂੰਗੀ ਜੀ ਲਾ ਕੇ ਰੱਖਦੇ ਆ, ਇਹ ਪਹਿਰਾਵਾ ਪਾ ਕੇ ਤੁਸੀਂ ਡਰਾਈਵਿੰਗ ਨਹੀਂ ਕਰ ਸਕਦੇ? 2000 ਰੁਪਏ ਜੁਰਮਾਨਾ ਹੋ ਗਿਆ, ਯੂਪੀ 'ਚ ਤੁਹਾਡਾ ਲੂੰਗੀ ਵਾਲਿਆਂ ਨੂੰ ਲਾਇਆ ਜਾ ਰਿਹਾ ਥੱਲੇ। ਸੋ ਇਸ ਕਰਕੇ ਕਹਿੰਦੇ ਜਾਂ ਤਾਂ ਪੈਂਟ ਪਾਓ, ਪੈਂਟ ਸ਼ਰਟ ਪਾਓ, ਨਹੀਂ ਤਾਂ ਗੱਡੀ ਨਾ ਚਲਾਓ। ਸੋ ਇਸ ਕਰਕੇ ਪਹਿਰਾਵੇ ਦੀ ਬੰਦਿਸ਼ ਹੁੰਦੀ ਹੈ। ਹੁਣ ਉਹ ਦਿੱਲੀ ਵਾਲਾ ਸਰਦਾਰ ਜੀ ਪਬਲਿਸਿਟੀ ਲਈ ਜਾਂਦਾ ਕਿ ਦਿੱਲੀ 'ਚ ਜ਼ੁਲਮ ਹੋ ਰਿਹਾ ਜੀ, ਸਰਦਾਰਾਂ ਨੂੰ ਐਂਟਰੀ ਹੋਣ ਦਿੱਤਾ ਜਾ ਰਿਹਾ। ਜੇ ਧਾਰਮਿਕ ਸਥਾਨਾਂ 'ਚ ਤੁਹਾਡੇ ਪਾਬੰਦੀ ਹੈ, ਅਤੇ ਫਿਰ ਇੱਕ ਜਿਹੜਾ ਰੈਸਟੋਰੈਂਟ ਹੈ ਜਾਂ ਉਹਨਾਂ ਦਾ ਵੀ ਇੱਕ ਡਰੈਸ ਕੋਡ ਹੋ ਸਕਦਾ, ਉੱਥੇ ਅਸੀਂ ਇਹ ਹੈ ਤੋਬਾ ਨਾ ਮਚਾਈਏ ਕਿ ਸਾਡੇ ਨਾਲ ਸਿੱਖਾਂ ਨਾਲ ਹੀ ਜ਼ੁਲਮ ਹੋ ਰਿਹਾ, ਹਿੰਦੂਆਂ ਨਾਲ ਜ਼ੁਲਮ ਹੋਇਆ। ਹੁਣ ਇੱਕ ਦਰਬਾਰ ਸਾਹਿਬ ਪਿੱਛੇ ਜੇ ਆਇਆ ਕੋਈ, ਉਹ ਵੀ ਇਸ ਤਰ੍ਹਾਂ ਦਾ ਧਾਰਮਿਕ ਬੰਦਾ ਸੀਗਾ ਜਾਂ ਜੋ ਵੀ ਸੀ, ਉਹ ਘੁੰਗਰੂ ਪਾ ਕੇ ਰੱਖਦਾ ਸੀਗਾ, ਉਹ ਕਹਿੰਦਾ ਬਾਬਾ ਬੁੱਲੇ ਸ਼ਾਹ ਵੀ ਘੁੰਗਰੂ ਪਾਉਂਦਾ ਸੀ, ਉਹ ਘੁੰਗਰੂ ਛਣਕਾਉਂਦਾ ਦਰਬਾਰ ਸਾਹਿਬ ਗਿਆ, ਅਤੇ ਦਰਬਾਰ ਸਾਹਿਬ ਰੋਕ ਲਿਆ ਗਿਆ, ਬੜੀ ਹੈ ਤੋਬਾ ਮੱਚੀ, ਅਤੇ ਆਖਰ ਨੂੰ ਉਹ ਮੰਨ ਗਿਆ। ਹੁਣ ਘੁੰਗਰੂ ਜੇ ਲੱਕ ਨੂੰ ਬੰਨੇ ਨੇ ਜਾਂ ਘੁੰਗਰੂ ਤੁਹਾਡੇ ਗਿੱਟਿਆਂ 'ਚ ਪਾਏ ਨੇ, ਪੈਰਾਂ 'ਚ ਪਾਏ ਨੇ, ਤਾਂ ਛਣ ਛਣ ਹੁੰਦੀ ਹੈ, ਅਜੀਬ ਲੱਗਦਾ, ਪਰ ਉਹੀ ਘੁੰਗਰੂ ਜਦੋਂ ਸਾਡੀ ਢੱਡ ਦੇ ਨਾਲ ਜਾਂ ਸਰੰਗੀ ਦੇ ਨਾਲ ਬੰਨੇ, ਦਰਬਾਰ ਸਾਹਿਬ 'ਚ ਵੀ ਵੱਜਦੇ ਨੇ, ਬਾਕੀ ਗੁਰੂ ਘਰਾਂ 'ਚ ਵੀ ਢੱਡ ਸਾਰੰਗੀ ਵਾਲੇ ਜਿਹੜੇ ਕਵਿਸ਼ਰੀ ਜਥੇ ਨੇ, ਉਹ ਘੁੰਗਰੂ ਉੱਥੇ ਬੰਨੇ ਹੁੰਦੇ ਨੇ, ਉੱਥੇ ਉਹ ਜਾਇਜ਼ ਨੇ, ਜਾਂ ਬੱਚਾ ਜਿਹੜਾ ਛੋਟਾ ਬੱਚਾ ਉਹਦੇ ਸਗਲੇ ਪਾਏ ਹੁੰਦੇ, ਉੱਥੇ ਘੁੰਗਰੂ ਜਾਇਜ਼ ਨੇ, ਮੰਨ ਲਿਆ ਜਾਂਦਾ। ਪਰ ਘੁੰਗਰੂ ਛਣਕਾ ਕੇ ਜੇ ਤੁਸੀਂ ਦਰਬਾਰ ਸਾਹਿਬ 'ਚ ਫਿਰਦੇ ਹੋ, ਤਾਂ ਉਹ ਬਰਦਾਸ਼ਤ ਨਹੀਂ ਨਾ ਕੀਤਾ ਜਾਏਗਾ। ਸੋ ਇਸ ਕਰਕੇ ਇਹ ਨਾ ਆਖੀਏ ਕਿ ਰੈਸਟੋਰੈਂਟ ਦੇ ਵਿੱਚੋਂ ਸਿੱਖਾਂ ਨੂੰ, ਹਾਲਾਂਕਿ ਉਸ ਦਾ ਪਹਿਰਾਵਾ ਵੇਖ ਕੇ ਬੜਾ ਅਜੀਬ ਲੱਗਦਾ, ਸਿੱਖ ਹੋਵੇ, ਸੋਹਣੀ ਦਸਤਾਰ ਹੋਵੇ, ਸਾਬਤ ਸੂਰਤ ਦਸਤਾਰ ਸਿਰਾ, ਇਹ ਪਟਕੈਂਚੀ ਗੰਗ ਤਾਂ ਕੋਈ ਦਸਤਾਰ ਹੀ ਨਹੀਂ ਹੈ ਨਾ, ਮਤਲਬ ਯੂਨੀਵਰਸਿਟੀਆਂ ਕਾਲਜਾਂ 'ਚ ਵੀ ਲਫਜ਼ ਚੱਲ ਪਿਆ, ਜਿਹੜੇ ਸ਼ਹਿਰੀ ਸਿੱਖ ਨੇ ਜਾਂ ਈਵਨ ਸਰਦਾਰਾਂ ਦੇ ਮੁੰਡੇ ਵੀ ਪਟਕਾ ਬੰਨ੍ਹਦੇ ਨੇ, ਉਹਨਾਂ ਨੂੰ ਪਟਕੈਂਚੀ ਗੈਂਗ ਕਹਿੰਦੇ ਨੇ, ਪੋਚਵੀਆਂ ਪੱਗਾਂ ਵਾਲੇ, ਕਿ ਪਟਕੈਂਚੀ ਗੈਂਗ ਆ ਗਿਆ, ਪਟਕਿਆਂ ਵਾਲੇ ਆ ਗਏ ਆ। ਸੋ ਇਹ ਵਖਰੇਵਾਂ ਪਹਿਰਾਵੇ ਦਾ ਹੁੰਦਾ, ਜ਼ਿਆਦਾ ਤੰਗ ਨਿੱਕੇ ਕੱਪੜੇ ਪਾ ਕੇ ਵੀ ਤੁਸੀਂ ਵਿਚਰਦੇ ਹੋ, ਵੀ ਪਹਿਰਾਵੇ ਦੀ ਸੀਮਾ ਦੇ ਵਿੱਚ ਆਉਂਦਾ। ਤੁਸੀਂ ਆਨਰ ਹੋ ਸਰ,
ਸਤਿ ਸ਼੍ਰੀ ਅਕਾਲ ਭੈਣ ਰਾਣੀ, ਕੀ ਕਹਿਣਾ ਚਾਹੋਗੇ? ਹਾਂਜੀ ਵੀਰ ਜੀ, ਜਿਹੜਾ ਇਹ ਬਲਦੇਵ ਕੁਮਾਰ ਆਇਆ ਵੀ ਇਹ ਪਹਿਲ ਇੱਕ ਪਾਸੇ ਤਾਂ ਇਹ ਅਸਾਈਲਮ ਮੰਗ ਰਿਹਾ ਤੇ ਦੂਜੇ ਪਾਸੇ ਟੈਕਸ ਦੀਆਂ ਵੀ ਗੱਲਾਂ ਕਰ ਰਿਹਾ। ਇਹ ਤਾਂ ਅਜੀਬੋ ਗਰੀਬ ਸਥਿਤੀ ਹੈ, ਇਹ ਗਿਣੀ ਮਿੱਠੀ ਆ। ਨੰਬਰ ਦੋ ਆ, ਤਾਂ ਮੈਂ ਸੈਰ ਕਲਮ ਕਰਾਉਣ ਨੂੰ ਤਿਆਰ ਹਾਂ। ਇਹ ਪਾਕਿਸਤਾਨ 'ਚ ਹੀ ਇਮਰਾਨ ਖਾਨ ਦੇ ਉਲਟ ਬੋਲ ਦਿੰਦਾ, ਫਿਰ ਤਾਂ ਉਹਨਾਂ ਨੇ ਬੰਦ 'ਚ ਕਲਮ ਕਰ ਦੇਣਾ ਸੀ। ਥੈਂਕ ਯੂ। ਇੱਥੇ ਆਉਣ ਦੀ ਕੀ ਲੋੜ ਸੀ, ਨਾਲੇ ਭੱਜ ਕੇ ਆਇਆ ਤੇ ਇੱਥੇ ਆ ਕੇ ਇਹੋ ਜਿਹੀਆਂ ਗੱਲਾਂ ਕਰਦਾ। ਬਿਲਕੁਲ, ਜੇ ਤੁਸੀਂ ਧੰਨਵਾਦ ਭੈਣ ਰਾਣੀ, ਜੇ ਤੁਸੀਂ ਕਿਸੇ ਕਾਰਜ ਲਈ ਸ਼ਹੀਦ ਹੋਣਾ ਚਾਹੁੰਦੇ ਹੋ ਫਿਰ ਭੱਜਣ ਦੀ ਕੀ ਜ਼ਰੂਰਤ ਹੈ? ਉੱਥੇ ਸਿਸਟਮ, ਤੁਸੀਂ ਪੋਲੀਟੀਕਲ ਪਾਰਟੀ ਦੇ ਨੇਤਾ ਰਹੇ ਹੋ, ਆਪਣੀ ਕਮੀ ਪੇਸ਼ੀ ਹੈ, ਜੋ ਉਸਦਾ ਤੁਸੀਂ ਮਰਡਰ ਕੀਤਾ ਜਾਂ ਨਹੀਂ ਕੀਤਾ, ਲੜਾਈ ਲੜੋ, ਸਿਸਟਮ ਦੇ ਵਿੱਚ ਆਓ। ਤੁਸੀਂ ਅਸੈਂਬਲੀ 'ਚ ਆਉਣ ਦੀ ਤੁਹਾਨੂੰ ਮੌਕਾ ਮਿਲਿਆ, ਤੁਸੀਂ ਕਾਨੂੰਨ ਨਾਲ ਲੜਾਈ ਲੜੋ, ਤੁਸੀਂ ਵੋਟ ਨਾਲ ਲੜਾਈ ਲੜੋ, ਤੁਸੀਂ ਬੁਲਟ ਨਾਲ ਲੜਾਈ ਨਾ ਲੜੋ, ਜਾਂ ਗਲ ਕਟਾਉਣ ਦੀ ਗੱਲ ਨਾ ਆਖੋ। ਜੇ ਇੰਨੀ ਜ਼ਰੂਰਤ ਹੁੰਦੀ ਕਿ ਮੈਂ ਕਰਤਾਰਪੁਰ ਕੋਰੀਡੋਰ ਵਾਸਤੇ ਸਿਰ ਵੀ ਕਲਮ ਕਰਾ ਸਕਦਾ, ਭਾਈ ਫਿਰ ਉੱਥੇ ਲੜਾਈ ਲੜੋ ਨਾ। ਇੱਥੇ ਆ ਕੇ ਸਿੱਖਾਂ ਨੂੰ ਭਰਮਾਉਣ ਦੀ ਜਾਂ ਆਪਣੇ ਉਹਨੂੰ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਨਾ ਕਰੋ ਨਾ। ਇੱਥੇ ਤੁਸੀਂ ਲੰਮਾ ਦਾੜਾ ਪ੍ਰਕਾਸ਼ ਕਰ ਲਿਆ, ਕਾਲੀ ਦਸਤਾਰ ਸਜਾ ਲਈ, ਆਪਣੇ ਆਪ ਨੂੰ ਸਿੱਖ ਆਇਡੈਂਟੀ ਵੀ ਪੇਸ਼ ਕਰ ਰਹੇ ਹੋ, ਹੈ ਨਾ, ਅਤੇ ਫਿਰ ਉੱਥੇ ਲੜਾਈ ਲੜਨੀ ਚਾਹੀਦੀ ਹੈ। ਕਿੰਨੇ ਲੋਕ ਲੜਦੇ ਨੇ ਲੜਾਈ ਪੰਜਾਬ 'ਚ, ਕਿੰਨੇ ਲੋਕ ਲੜਾਈ ਲੜਦੇ ਨੇ? ਛੱਡ ਕੇ ਭੱਜਣਾ ਤਾਂ ਕੋਈ ਉਹ ਨਹੀਂ ਹੈ। ਹੁਣ ਸਾਡੇ ਵੀ ਕਈ ਪੱਤਰਕਾਰ ਸੱਜਣ ਹੈਗੇ ਨੇ, ਉਹ ਵੀ ਮਤਲਬ ਪੋਲੀਟੀਕਲ ਸਾਇਲਮ ਦੇ ਜੁਗਾੜਬਾਜ਼ੀ ਕਰਦੇ ਹੀ ਨੇ ਨਾ। ਈਵਨ ਤੁਸੀਂ ਵੇਖੋ ਕਿ ਆਹ ਆਸਟ੍ਰੇਲੀਆ ਦੀ ਗੱਲ ਹੈ, ਆਸਟ੍ਰੇਲੀਆ ਦੇ ਵਿੱਚ ਇੱਕ ਡੇਰਾ ਪ੍ਰੇਮੀ ਨੇ ਪੋਲੀਟੀਕਲ ਸਾਇਲਮ ਲਾਤੀ ਸੀ 2 ਸਾਲ ਪਹਿਲਾਂ ਕਿ ਸਾਡੇ ਫਿਰਕੇ ਨਾਲ ਤਾਂ ਜੀ ਉੱਥੇ ਜਾਤੀ ਹੋ ਰਹੀ ਹੈ। ਖਬਰਾਂ ਇਹ ਵੀ ਛਪੀਆਂ ਨੇ ਇੰਡੀਆ ਦੇ ਵਿੱਚ, ਹਾਲਾਂਕਿ ਮੈਂ ਉਹਦੀ ਸ਼ਾਦ ਹੀ ਨਹੀਂ ਭਰਦਾ ਕਿ ਹੋਇਆ ਹੋਏਗਾ, ਕਿ ਪੰਜਾਬ ਦੇ ਵਿੱਚ ਵੀ ਜਦੋਂ ਸਰਕਾਰ ਬਣੀ ਕੈਪਟਨ ਦੀ ਤਾਂ ਆਮ ਆਦਮੀ ਪਾਰਟੀ ਦੀਆਂ ਨੇ, ਅਤੇ ਹਰਿਆਣਾ ਦੇ ਵਿੱਚ ਜਦੋਂ ਖੱਟੜ ਸਰਕਾਰ ਬਣੀ ਤਾਂ ਕਾਂਗਰਸ ਪਾਰਟੀ ਦੇ ਲੋਕਾਂ ਨੇ, ਜਾਂ ਇਹ ਦੋਨਾਂ ਕਾਂਗਰਸੀਆਂ ਅਤੇ ਪੰਜਾਬ ਦੇ ਵਿੱਚ ਆਪ ਦੇ ਕੁਛ ਲੋਕਾਂ ਨੇ ਪੋਲੀਟੀਕਲ ਸਾਇਲਮ ਵਿਦੇਸ਼ਾਂ 'ਚ ਲਾਈ ਸੀ, ਅਮਰੀਕਾ ਕੈਨੇਡਾ 'ਚ, ਕਿ ਸਾਡੇ 'ਤੇ ਜ਼ੁਲਮ ਹੋ ਰਿਹਾ, ਉੱਥੇ ਸਾਡੀ ਪਾਰਟੀ ਦੀ ਸਰਕਾਰ ਨਹੀਂ ਬਣੀ, ਸਾਨੂੰ ਤੰਗ ਕੀਤਾ ਜਾ ਰਿਹਾ। ਇਹ ਜੁਗਾੜਬਾਜ਼ੀਆਂ ਨੇ ਲੋਕ ਕਰਦੇ ਨੇ। ਤੁਸੀਂ ਆਨਰ ਹੋ ਸਰ। ਟਮਾਣਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਮੁੱਦਾ ਅੱਜ ਹੋ ਰਿਹਾ ਕਿ ਜਿਹੜਾ ਬਲਦੇਵ ਕੁਮਾਰ ਪਾਕਿਸਤਾਨ ਤੋਂ ਆਇਆ, ਸਾਬਕਾ MLA ਆ, ਕਹਿੰਦਾ ਉੱਥੇ ਜ਼ੁਲਮ ਬਹੁਤ ਹੋ ਰਿਹਾ ਸਿੱਖਾਂ ਹਿੰਦੂਆਂ 'ਤੇ, ਬੱਚੀਆਂ ਸੇਫ ਨਹੀਂ ਹੈ, ਮੈਂ ਭਾਰਤ 'ਚ ਰਹਿਣਾ ਚਾਹੁੰਦਾ, ਕੀ ਉਹ ਵਾਕਈ ਤੁਹਾਨੂੰ ਸਹੀ ਲੱਗਦਾ ਜਾਂ ਇਮੋਸ਼ਨਲ ਪੱਤਾ BJP ਕੈਸ਼ ਕਰ ਰਹੀ ਹੈ? ਨਹੀਂ, ਮੈਂ ਦੱਸਦਾ ਟਵਾਣਾ ਜੀ, ਜਿਹੜਾ ਵੀ ਪੋਲੀਟੀਕਲ ਸਾਲਵ ਲੈਣੀ ਹੁੰਦੀ ਆ, ਉਹਨੇ ਜੇਕਰ ਉਹ ਗੌਰਮੈਂਟ ਦਾ ਵਿਰੋਧ ਨਹੀਂ ਕਰਨਾ ਜਾਂ ਉਹਨੇ ਗੌਰਮੈਂਟ ਦੇ ਵਿਰੋਧੀ ਗੱਲਾਂ ਨਹੀਂ ਕਰਨੀਆਂ, ਤਾਂ ਉਹਨੂੰ ਪੋਲੀਟੀਕਲ ਸਾਲਵ ਕੋਈ ਵੀ ਪ੍ਰੂਵ ਨਹੀਂ ਕਰੂਗਾ। ਇਹ ਸਿਰਫ ਇਹੀ ਮਸਲੇ ਦੇ ਲਈ ਕੁਛ ਨਾ ਕੁਛ ਕਰਨਾ ਪੈਂਦਾ ਆ ਜੀ। ਐਨੀਵੇ, ਮੈਂ ਤਾਂ ਆਹੀ ਗੱਲ ਕਹੂੰਗਾ, ਬਾਕੀ ਇੱਕ ਮੈਂ ਜਿਹੜੀ ਜ਼ਰੂਰੀ ਗੱਲ ਕਰਨੀ ਸੀ ਉਹ ਇਹ ਕਰਨੀ ਸੀ, ਆ ਪੂਰਾ ਪੰਜਾਬ ਪਾਣੀ ਦੇ ਨਾਲ ਡੁੱਬ ਗਿਆ, ਹੁਣ ਸਾਰੇ ਭੁੱਲ ਗਏ ਚੇਤੇ ਸਾਰਿਆਂ ਨੂੰ, 3-3 ਫੁੱਟ ਪਾਣੀ ਘਰਾਂ ਦੇ ਵਿੱਚ, ਕੀ ਹਾਲਤ ਹਾਲੇ ਵੀ ਹੋਈ ਆ। ਆਹ ਜਿਹੜਾ ਕੈਪਟਨ ਨੇ 6 ਮੰਤਰੀ ਹੋਰ ਬਣਾ ਲਏ ਨਾਲ, ਆਪਣੇ ਦੂਲਾ ਬਾਦਲ ਵੀ ਛੋਟਾ ਕਹਿੰਦਾ ਸੀ ਵੀ ਮੈਂ ਤਾਂ 4 ਬਿਸਕੁਟ ਵੀ ਨਹੀਂ ਦੇ ਸਕਦਾ, ਮਨਪ੍ਰੀਤ ਬਾਦਲ, ਇਹ ਕਿੱਥੇ ਚਲੇ ਗਿਆ ਹੁਣ? ਆ 6-6 ਮੰਤਰੀ ਬਿਠਾ ਲਿਆ, ਹੋਰ ਪੰਜਾਬ ਉੱਪਰ ਬੋਝ ਪਾ ਦਿੱਤਾ, ਲੋਕਾਂ ਕੋਲ ਨਾ ਘਰ ਨਾ ਰੋਟੀ, ਜ਼ਿਮੀਦਾਰ 1000 ਏਕੜ ਜ਼ਮੀਨ ਦਾ ਬਰਬਾਦ ਹੋ ਗਿਆ, ਉਹ ਤਾਂ ਰੋਟੀ ਨੂੰ ਆਵਾਜ਼ਾ ਰੋਏ ਪਏ ਆ, ਤੇ ਇਹਨਾਂ ਨੇ 6-6 ਮੰਤਰੀ ਕੈਪਟਨ ਨੇ ਹੋਰ ਕੋਲ ਬਿਠਾ ਲਏ ਆ, ਇਹ ਪੰਜਾਬ ਕਿੱਧਰ ਨੂੰ ਜਾ ਰਿਹਾ ਆ? ਹੁਣ ਮੰਤਰੀ ਬੋਲਦਾ ਨਹੀਂ ਹੈ, ਆਪਣੇ ਮਨਪ੍ਰੀਤ ਬਾਦਲ ਮੂੰਹ 'ਚ ਘੁੰਗਣੀਆਂ ਪਾ ਕੇ ਬੈਠਾ, ਹੁਣ ਇਹ ਗੱਲ ਕਰੇ ਤਾਂ? ਇਹਨਾਂ ਦੀ ਜਿਹੜੀ ਨਾ ਕਰਜ਼ ਕਰਨੀ ਆ, ਜੋ ਵੀ ਕੀਤੀ ਆ ਅੱਜ ਦੇ ਟਾਈਮ ਦੇ ਵਿੱਚ, ਜਾਣੀ ਪੰਜਾਬ ਨੂੰ ਉਧਰੋਂ ਰਾਹੁਲ ਨੇ ਦਿੱਲੀ ਬਰਬਾਦ ਕਰਤੀ ਕਾਂਗਰਸ ਲਈ, ਕੈਪਟਨ ਨੇ ਬਰਬਾਦ ਕਰਤੀ ਕਾਂਗਰਸ, ਪੰਜਾਬ ਦੇ ਵਿੱਚੋਂ ਕੋਈ ਨਿਆਂ ਨੀ, ਧੱਕੇ ਸ਼ਾਹੀਆਂ ਚੱਲਦੀਆਂ ਆ, ਆਪਣੇ ਆਪ ਨੂੰ ਆਪਣਿਆਂ ਨੂੰ ਬਚਾਇਆ ਜਾਂਦਾ, ਦੂਜਿਆਂ ਦੇ ਪੇਪਰ। ਥੈਂਕ ਯੂ ਬ੍ਰਦਰ, ਥੈਂਕ ਯੂ। ਦੇਖੋ ਜਿਸ ਤਰ੍ਹਾਂ ਇਹਦਾ ਕਾਰਜਕਾਲ 2016 'ਚ ਇਲੈਕਸ਼ਨ ਜਿੱਤਿਆ, ਪਰ ਇਹਦੇ 'ਤੇ ਕੇਸ ਪੈ ਗਿਆ ਆਪਣੀ ਪਾਰਟੀ ਦੇ ਵਿਅਕਤੀ ਦੇ ਕਤਲ ਕਰਨ ਦਾ, ਅਤੇ ਉਹ ਸਜ਼ਾ ਜਿਹੜੀ ਇਹਦੀ ਪੂਰੀ ਹੋ ਗਈ, ਅਤੇ ਉਦੋਂ ਨੂੰ ਇਹਦਾ ਕਾਰਜਕਾਲ 2018 ਦੇ ਵਿੱਚ ਪੂਰਾ ਹੋਣ ਵਾਲਾ ਸੀਗਾ। ਸਿਰਫ 36 ਘੰਟੇ MLA ਰਿਹਾ ਸੀਗਾ ਬਰੀ ਹੋਣ ਤੋਂ ਬਾਅਦ। ਖੰਨੇ ਦੀ ਮਾਡਲ ਟਾਊਨ ਦੀ ਭਾਵਨਾ ਦੇ ਨਾਲ ਇਹ ਵਿਆਹਿਆ ਸੀਗਾ ਬਲਦੇਵ ਕੁਮਾਰ, ਜਿਸ ਦਾ ਕਹਿਣਾ ਕਿ ਉਸਦੀਆਂ ਭਾਵਨਾਵਾਂ ਨੂੰ ਪਾਕਿਸਤਾਨ 'ਚ ਠੇਸ ਲੱਗ ਰਹੀ, ਇਸ ਕਰਕੇ ਉਹ ਇੰਡੀਆ ਆ ਕੇ ਭਾਰਤ ਦੇ ਲਈ ਬੱਬਰ ਸ਼ੇਰ ਮੋਦੀ ਦੇ ਵਾਸਤੇ ਇੱਥੇ ਰਹਿਣਾ ਚਾਹੁੰਦਾ। ਇਸ ਵਕਫੇ ਤੋਂ ਬਾਅਦ ਗੱਲ ਕਰਾਂਗੇ ਕਿ ਵਾਕਈ ਬਲਦੇਵ ਕੁਮਾਰ 'ਤੇ ਇਹ ਜ਼ੁਲਮ ਹੋ ਰਿਹਾ, ਜਾਂ ਇਸ ਤਰ੍ਹਾਂ ਦੀਆਂ ਭਾਵਨਾਵਾਂ ਦਾ ਕੀ ਪੈਂਤਰੇਬਾਜ਼ੀ ਹੁੰਦੀ ਹੈ। ਇਸ ਵਕਫੇ ਤੋਂ ਬਾਅਦ ਆਪ ਦਾ ਸਵਾਗਤ ਰਹੇਗਾ। ਹੈਲੋ ਗਲੋਬਲ ਪੰਜਾਬ ਪ੍ਰੋਗਰਾਮ ਦੇ ਸਤਿਕਾਰਯੋਗ ਦਰਸ਼ਕਾਂ ਦਾ ਇਸ ਵਕਫੇ ਤੋਂ ਬਾਅਦ ਸਵਾਗਤ ਹੈ। ਗਲੋਬਲ ਪੰਜਾਬ ਟੈਲੀਵਿਜ਼ਨ ਦੇ ਪ੍ਰੋਗਰਾਮ ਦੇਖਣ ਵਾਸਤੇ ਤੁਸੀਂ ਗਲੋਬਲ ਪੰਜਾਬ TV ਦੀ ਐਪ ਐਂਡਰਾਇਡ ਰੋਕੋਆ ਤੋਂ ਡਾਊਨਲੋਡ ਕਰ ਸਕਦੇ ਹੋ।
चैनल पंजाबी नूं कनेडा भर दे विच वेखण वास्ते तुसीं रोजर बैल शाह ते टैल्स केबल नैटवर्क तो इस चैनल नूं वेख सकदे हो। इस प्रोग्राम दा रिपीट तुसीं साडे इस कनेडा वाले चैनल पंजाबी दे नां ते बने यूट्यूब पेज ते वेख सकदे हो। यह प्रोग्राम भारतीय समय मुताबक मंगलवार तो शनिवार सवेरे 6 बजे तो लैके 7 बजे तक 5 दिन लगातार ऑनएयर होंदा है। शनिवार नूं मैं ते कुलवंत सिंह हफ्ते भर दीआं गतिविधियां ते आधारित न्यूज़ व्यूज़ प्रोग्राम वार सतवार लैके आउंदे हां। तो इस प्रोग्राम दे विच गलबात करन वास्ते फोन नंबर है पटियाला स्टूडियो का 0175-5156, अमेरिका का अपना नंबर है 201-301-2185। अज की गलबात का विषय है कि पाकिस्तान का नागरिक उत्थों का 36 घंटे MLA रहा होया बलदेव कुमार खन्ना आया अपने सॉरी जिथे उहदा भावना दे नाल 2007 दे विच विआह होया सी, उसकी वाइफ पाकिस्तानी पत्नी होने के बावजूद भी पाकिस्तान व्याही होने के बावजूद भी अजे तक भारतीय नागरिक है। इंडिया के 17-17 साल भारत की नागरिकता किसी नहीं मिलती। ये भी गल ठीक है कि बहुत सारे लोग गैर कानूनी आके इत्थे दड़े हुए ने, पर अमित शाह कह रहे हैं कि कोई भी गैर कानूनी आया व्यक्ति इत्थे नहीं रहन दिता जाएगा। जिस तरह NCR का मुद्दा आसाम दे विच चलिया, 19 लाख लोगों गैर भारती मनिया गया। UNO दे विच भी ये मुद्दा उठ रहा कि धारा 370 कश्मीर दे विच आज़ादी ते पाबंदियां ते इन्हां 19 लाख लोगों को कढ़े जाण दे मामले च मनुखी अधिकारां दी जो उलंघना हो रही है इस बारे भारत समझ करे, होश करे। इस दौरान बलदेव कुमार ने कई बयान खड़े कर दिते ने कि सिख नागरिक सिख भाईचारे दे लोग पाकिस्तान च मत्था टेकण तां जाण पर किसे दीआं गल्लां च ना आउण। ते उसने ये भी कल उजर किया कि पाकिस्तान के गुरुधामां दे विच जाण वाले लोगों को सत्कार नहीं मिलता। उन्हें भी आख्या कि उत्थों के एक केयरटेकर नाल भी लड़िया सी कि सिख यात्रियों जो भारत तो आते हैं उन्हां दी उत्थे सांभ संभाल नहीं होंदी, पर आपां ते कदे सुनी नहीं। वह तो पलकों पर बिछाते हैं, भावें इस पिछे भी उन्होंने मोटिव है। मैं अक्सर कहना हूँ कि करतारपुर कोरीडोर जिहड़ा हैगा सिखां नूं जां गल लाउण दी जिहड़ी इमरान खान की कोशिश भी है, तो ये अपनी भी उहदी छवि देशां विदेशां सुधर रही है। अमेरिका ने भी उसके करतारपुर कोरीडोर के फैसले का स्वागत किया, पर बलदेव कुमार का कहना कि ये जिहड़ा करतारपुर कोरीडोर है खास करके सिद्धू तो बाजवा की जफ्फी उसने स्टंट लाया लिया के गल सिद्धू तो क्यों रुक जाती है। ਤੁਸੀਂ ਆਨਰ ਹੋ ਸਰ। ਹੈਲੋ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਈ ਜੀ। ਮੈਂ ਟੋਣਾ ਸਾਹਿਬ ਇੱਕ ਗੱਲ ਕਰਨੀ ਚਾਹੁੰਦਾ ਸੀ ਜੀ। ਕੋਈ ਵੀਰ ਇਹ ਕਹਿਣ ਡਿਆ ਸੀ ਵੀ ਮੋਦੀ ਨੂੰ ਮੁਸਲਮਾਨਾਂ ਜਿਹੜਾ ਕਤਲੇਆਮ ਹੋਇਆ ਉਹ ਜ਼ਿੰਮੇਵਾਰ ਆ। ਮੈਂ ਗੱਲ ਐਡ ਕਰਨੀ ਚਾਹੁੰਦਾ ਵੀ ਅੱਧੀ ਸਟੇਟਮੈਂਟ ਜਿਹੜੀ ਪੂਰੀ ਸਟੇਟਮੈਂਟ ਰੱਬ ਤੋਂ ਡਰ ਕੇ ਦੇਣੀ ਚਾਹੀਦੀ ਆ। ਪਹਿਲਾਂ ਉਹਨੇ ਰਾਮ ਸੇਵ ਗੱਡੀ ਸਾੜੇ, ਕੋਈ ਨੀ ਕਹਿੰਦਾ। ਪਹਿਲਾਂ ਕਹਿੰਦਾ ਜੀ ਰਾਮ ਸੇਵ ਗੱਡੀ ਸਾੜੇ, ਫਿਰ ਬਾਅਦ ਜਿਹੜੇ ਰਿਪਰਕਸ਼ਨ ਦੇ ਵਜੋਂ ਲੋਹਾ ਗਰਮ ਜਦੋਂ ਹੁੰਦਾ ਤੇ ਉਦੋਂ ਲੁਹਾਰ ਸੱਟ ਉੱਤੇ ਮਾਰਦਾ, ਉਹਦੀ ਸੱਟ ਵੱਜਦੀ ਨੀ। ਅੱਛਾ, ਉਹ ਲੋਹਾ ਗਰਮ ਹੁੰਦਾ, ਗਰਾਊਂਡ ਤਿਆਰ ਹੁੰਦੀ, ਜਿਵੇਂ ਖਤਾ ਤਿਆਰ ਹੁੰਦਾ, ਬੀਪ ਉਹਦੇ ਪਲਰ ਜਾਂਦਾ। ਉਹ ਪੂਰਾ ਫੁੱਟ ਪਾ ਕੇ ਉਹਨਾਂ ਪਹਿਲਾਂ ਰਾਮ ਸਿੰਘ ਕਿਉਂ ਸਾੜੇ ਉਹ ਸਟੇਟ ਤੋਂ 47 ਤੋਂ ਬਾਹਰ ਗੁਜਰਾਤ ਚ ਪਹਿਲਾਂ ਕੋਈ ਨੰਗੇ ਹੋਏ, ਬਾਅਦ ਚ ਕਿਉਂ ਨੀ ਹੋਏ? ਪਹਿਲਾਂ ਐਕਸ਼ਨ ਐਂਡ ਰਿਐਕਸ਼ਨ ਆਰ ਇਕੁਅਲ ਐਂਡ ਆਪੋਜਿਟ। ਅੱਛਾ, ਇਹ ਸਟੇਟਮੈਂਟ ਦੇਣੀ ਚਾਹੀਦੀ ਵੀ ਉਹਨਾਂ ਰਾਮ ਸਿੰਘ ਸਾੜੇ, ਉਹ ਤੋਂ ਬਾਅਦ ਦੰਗੇ ਹੋਏ। ਪੰਜਾਬ ਦੀ ਵੀ ਸੇਮ ਗੱਲ ਆ, 47 ਤੋਂ 84 ਤੱਕ 37 ਸਾਲ ਕੋਈ ਦੰਗੇ ਨਹੀਂ ਹੋਏ, 84 ਤੋਂ ਹੁਣ ਤੱਕ 35 ਸਾਲ ਕੋਈ ਦੰਗੇ ਨਹੀਂ ਹੋਏ। ਜੋ ਕੋਈ 78 ਤੋਂ 84 ਤੱਕ ਹੋਇਆ, ਮੈਨੂੰ ਨਹੀਂ ਪਤਾ ਕਿਨ ਕਰਾਇਆ, ਉਹਦੇ ਰਿਪਰਕਸ਼ਨ ਵਜੋਂ ਸਾਰਾ ਕੁਛ ਹੋਇਆ। ਇਹ ਸਾਰਾ ਕੁਛ ਜੇ ਸੱਚ ਸੁਣਨਾ ਹੋਵੇ, ਇੱਕੋ ਬੰਦਾ ਸੱਚ ਬੋਲਦਾ ਸਿੱਖ ਧਰਮ 'ਚ, ਉਹ ਹਰਨੇਕ ਸਿੰਘ ਨੇਕੀ ਆ, 100% ਸੱਚ ਬੋਲਦਾ, ਬਾਕੀ ਸਭ ਝੂਠੋ ਝੂਠ ਆ। ਸਤਿ ਸ਼੍ਰੀ ਅਕਾਲ ਜੀ। ਅੱਛਾ, ਅਸੀਂ ਵੀ ਝੂਠੇ ਹੋ ਗਏ ਜੀ। ਤੁਸੀਂ ਹੁਣ ਮੈਂ ਕੀ ਆਖਾਂ, ਸਰੋਤੇ ਜਾਣਦੇ ਆ ਹਰਨੇਕ ਸਿੰਘ ਨਾਲ ਜਿਹੜੀ ਗੱਲਬਾਤ ਹੋਈ ਸੀ ਮੇਰੀ, ਸਭ ਤੋਂ ਮੇਰੀ ਪਹਿਲੀ ਗੱਲਬਾਤ ਹੋਈ, ਚਲੋ ਗੱਲ ਹੋਈ, ਸ਼ੋਅ ਲੈਣਾ ਚਾਹੀਦਾ। ਮੈਂ ਬੜੇ ਸਾਲ ਕੰਮ ਕੀਤਾ, ਹਰਨੇਕ ਸਿੰਘ ਦੇ ਕਈ ਮੁੱਦੇ ਠੀਕ ਹੁੰਦੇ ਨੇ ਕੋਈ ਦੁਆਰਾ, ਪਰ ਜਿਹੜਾ ਮੇਰੇ ਨਾਲ ਤਜਰਬਾ, ਮੇਰੇ ਬਾਰੇ ਵੀ ਉਹਨੇ ਬੜਾ ਕੁਛ ਬੋਲਦਾ ਰਹਿੰਦਾ। ਮੇਰੇ ਨਾਲ ਵੀ ਬਹੁਤ ਸਾਲ ਪਹਿਲਾਂ ਸਰਬਜੀਤ ਸਿੰਘ ਧੁੰਦਾ ਦੇ ਮਾਮਲੇ ਦੇ ਵਿੱਚ ਗੱਲ ਹੋਈ ਅਤੇ ਮੈਂ ਕਹਿ ਦਿੱਤਾ ਕਿ ਧੁੰਦਾ ਪ੍ਰੋਫੈਸਰ ਨਹੀਂ ਹੈ। ਮੈਂ ਅੱਜ ਵੀ ਕਹਿਣਾ ਚੰਦੂ ਮਾਜਰਾ ਸਾਹਿਬ, ਲਕਸ਼ਮੀ ਕਾਂਤਾ ਚਾਵਲਾ, ਪ੍ਰੋਫੈਸਰ ਦਰਬਾਰੀ ਲਾਲ, ਇਹ ਪ੍ਰੋਫੈਸਰ ਨਹੀਂ ਨੇ, ਕਿਉਂਕਿ ਪ੍ਰੋਫੈਸਰ ਬਣਨ ਦੇ ਲਈ ਇਹ ਐਕਚੁਅਲੀ ਕ੍ਰਿਸਚੈਨਿਟੀ 'ਚੋਂ ਨਿਕਲੇ ਹੋਏ ਆ। ਉਹਦੇ ਨੇ ਲੈਕਚਰਾਰ, ਰੀਡਰ ਅਤੇ ਪ੍ਰੋਫੈਸਰ। ਲੈਕਚਰਾਰ ਜੋ ਲੈਕਚਰ ਕਰਦਾ, ਰੀਡਰ ਜੋ ਪੜ੍ਹ ਕੇ ਵਿਖਿਆਨ ਕਰਦਾ, ਪ੍ਰੋਫੈਸਰ ਜਿਸ ਦੀ ਕਹੀ ਗੱਲ ਪਰਫੈਕਟ ਸਮਝੀ ਜਾਂਦੀ ਹੈ। ਇਹ ਚਰਚ 'ਚੋਂ ਨਿਕਲੇ ਅਹੁਦੇ ਨੇ ਜਿਹੜੇ ਐਜੂਕੇਸ਼ਨ 'ਚ ਆਏ।
ਪਰ ਪ੍ਰੋਫੈਸਰ ਬਣਨ ਵਾਸਤੇ ਇੱਕ ਲੰਮਾ ਚੌੜਾ ਸਟੈਪ ਹੁੰਦਾ, ਤੁਹਾਡੀ PhD MPhil ਚਾਹੀਦੀ ਹੈ, ਇਹ UGC ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਵੀ ਮਾਨਤਾ ਦਿੰਦੀ ਹੈ। ਪ੍ਰੋਫੈਸਰ ਇੰਦਰ ਸਿੰਘ ਅੱਗਾ ਵੀ ਪ੍ਰੋਫੈਸਰ ਨਹੀਂ ਹੈ, ਅਤੇ ਉਦੋਂ ਮੈਂ ਕਿਤੇ ਕਿਹਾ ਅਤੇ ਹਰਨੇਕ ਸਿੰਘ ਹੋਰਾਂ ਨੇ ਬੜਾ ਵਿਰੋਧ ਕੀਤਾ, ਤੁਸੀਂ ਕਾਮਰੇਡ ਹੋ, ਤੁਸੀਂ ਬੁਲਾਓ। ਖੈਰ ਉਸ ਤੋਂ ਬਾਅਦ ਇੰਦਰ ਸਿੰਘ ਅੱਗਾ ਦਾ ਮਾਮਲਾ ਆਇਆ, ਉਹ ਇੰਦਰ ਸਿੰਘ ਅੱਗਾ ਉੱਥੇ ਗਿਆ, ਉੱਥੇ ਜਿਹੜੇ ਰੇਡੀਓ 'ਤੇ ਮੈਂ ਗੱਲ ਕਰਦਾ ਸੀ ਉੱਥੇ ਇਸ ਰੇਡੀਓ 'ਤੇ ਕਿਸੇ ਨੇ ਸਵਾਲ ਪੁੱਛ ਲਿਆ, ਕੋਈ ਸੀ ਬੰਦਾ ਜਿਹੜਾ ਟੈਂਪਰੇਰੀ ਤੌਰ 'ਤੇ ਆਇਆ ਹੋਇਆ ਸੀਗਾ, ਉਹਨੇ ਔਨ ਏਅਰ ਮੇਰੇ ਤੋਂ ਪੁੱਛ ਲਿਆ, ਹਾਲਾਂਕਿ ਔਫ ਦੀ ਏਅਰ ਮੇਰੇ ਤੋਂ ਨਹੀਂ ਪੁੱਛਿਆ ਇੰਦਰ ਸਿੰਘ ਅੱਗਾ ਬਾਰੇ, ਕਿਉਂਕਿ ਇੰਦਰ ਸਿੰਘ ਅੱਗਾ ਨੇ ਇੱਕ ਵਿਖਿਆਨ ਕੀਤਾ ਸੀ ਕਿ ਸਰਦਾਰ ਕਪੂਰ ਸਿੰਘ ਕਹਿੰਦਾ ਕਿ ਜਦੋਂ ਭਗਤ ਸਿੰਘ ਨੂੰ ਫਾਂਸੀ ਲਾਇਆ ਗਿਆ ਉਹ ਡਰਦਾ ਬੇਹੋਸ਼ ਹੋ ਗਿਆ। ਸਰਦਾਰ ਕਪੂਰ ਸਿੰਘ ਨੇ ਇਹ ਗੱਲ ਕਿਤੇ ਨਹੀਂ ਲਿਖੀ, ਆਪਣੀ ਕਿਤਾਬ ਸੱਚੀ ਸਾਖੀ 'ਚ ਵੀ ਕਪੂਰ ਸਿੰਘ ਲਿਖਦਾ ਕਿ ਭਗਤ ਸਿੰਘ ਆਖਰੀ ਸਮੇਂ ਤੱਕ ਦ੍ਰਿੜ ਰਿਹਾ, ਅਡੋਲ ਰਿਹਾ। ਕਪੂਰ ਸਿੰਘ ਦਾ ਨਾਂ ਲੈ ਕੇ ਇੰਦਰ ਸਿੰਘ ਅੱਗਾ ਨੇ ਬਲੱਫ ਮਾਰਿਆ ਅਤੇ ਮੈਂ ਉਹ ਵਿਖਿਆਨ ਕਰ ਦਿੱਤਾ। ਇੰਦਰ ਸਿੰਘ ਅੱਗਾ ਉਦੋਂ ਮਹਿਮਾਨ ਸੀ ਹਰਨੇਕ ਸਿੰਘ ਹੋਰਾਂ ਦਾ, ਕਿਉਂਕਿ ਬਹੁਤ ਸਾਰੇ ਪ੍ਰਚਾਰਕ ਉਹਨਾਂ ਦੇ ਮਹਿਮਾਨ ਰਹਿੰਦੇ ਨੇ, ਭਾਵੇਂ ਪੰਥ ਪ੍ਰੀਤ ਹੈ, ਧੂੰਦਾ ਆ, ਸਾਰੇ ਹੀ ਜਿਨ੍ਹਾਂ ਦੀ ਉਹ ਆਲੋਚਨਾ ਕਰਦੇ ਨੇ, ਅਤੇ ਇਸ ਕਰਕੇ ਉਹ ਮੇਰੇ ਨਾਲ ਉਹਨਾਂ ਨੇ ਬਹੁਤ ਬਹਿਸ ਮੁਬਾਸਾ ਕੀਤਾ। ਮੈਂ ਹਾਂ ਹਰਨੇਕ ਸਿੰਘ, ਇਹ ਗੱਲ 'ਚ ਕੋਈ ਦਮ ਨਹੀਂ। ਪ੍ਰੋਫੈਸਰ ਸੁਖਦਿਆਲ ਸਿੰਘ ਹਿਸਟਰੀ ਵਾਲੇ, ਜਿਨ੍ਹਾਂ ਨੂੰ ਚੰਨਣ ਸਿੰਘ ਦਾ ਪੋਤਾ ਪੜਾ ਦਿੱਤਾ, ਜਿਸ ਨੂੰ ਭਗਤ ਸਿੰਘ ਦੇ ਸਾਥੀਆਂ ਨੇ ਗੋਲੀ ਮਾਰੀ ਸੀਗੀ ਸਾਂਡਰਸ ਕਤਲ ਵੇਲੇ, ਪ੍ਰੋਫੈਸਰ ਸੁਖਦਿਆਲ ਸਿੰਘ ਚੰਨਣ ਸਿੰਘ ਸਿਪਾਹੀ ਦਾ ਪੋਤਾ ਨਹੀਂ ਹੈ, ਇਹ ਵੀ ਕੋਰਾ ਝੂਠ ਸੀ, ਇਹ ਵੀ ਇੰਦਰ ਸਿੰਘ ਘੱਗਾ ਝੂਠ ਬੋਲ ਗਿਆ। ਹਾਲਾਂਕਿ 2 ਸਾਲ ਪਹਿਲਾਂ ਇਹ ਘੱਗਾ ਇਸ ਮਾਮਲੇ 'ਚ ਮਾਫੀ ਮੰਗ ਗਿਆ, ਉਦੋਂ ਵੀ ਹਰਨੇਕ ਸਿੰਘ ਹੋਰਾਂ ਨੇ ਮੇਰੇ ਨਾਲ ਬਹੁਤ ਬਹਿਸ ਮੁਬਾਸਾ ਕੀਤਾ। ਇਹ ਗੱਲ ਨਹੀਂ ਹੁੰਦੀ ਕਿ ਸਾਰੇ ਹੀ, ਤੁਸੀਂ ਇਹ ਨਾ ਆਖੋ ਕਿ ਪੰਥ 'ਚ ਕੋਈ ਬੰਦਾ ਸੱਚਾ, ਬਾਕੀ ਸਾਰੇ ਸਿੱਖ ਝੂਠੇ ਨੇ ਜਾਂ ਸਾਰੇ ਰੇਡੀਓ ਵਾਲੇ ਝੂਠੇ ਨੇ, ਇਹ ਗੱਲ ਨਹੀਂ ਹੁੰਦੀ। ਮੁੱਦਿਆਂ ਦੀ ਗੱਲ ਕਰਿਆ ਕਰੋ, ਠੀਕ ਹੈ ਤੁਹਾਨੂੰ ਕੋਈ ਪਸੰਦ ਹੈ ਉਹ ਠੀਕ ਹੈ, ਪਰ ਇਹ ਤੁਸੀਂ ਦਾਅਵਾ ਨਹੀਂ ਕਰ ਸਕਦੇ ਕਿ ਉਹੀ ਦੁਨੀਆ 'ਚ ਸੱਚਾ ਬੰਦਾ ਜਾਂ ਪਰਮਿੰਦਰ ਟਿਵਾਣਾ ਹੀ ਸੱਚਾ ਬੰਦਾ, ਬਾਕੀ ਸਾਰੇ ਝੂਠੇ ਨੇ, ਇੱਦਾਂ ਹਰਗਿਜ਼ ਨਹੀਂ ਹੁੰਦਾ ਭਾਈ ਸਾਹਿਬ। ਹਰ ਮੁੱਦੇ 'ਤੇ ਕੋਈ ਨਾ ਕੋਈ ਗਲਤ ਵੀ ਹੋ ਸਕਦਾ ਅਤੇ ਕੋਈ ਨਾ ਕੋਈ ਗਲਤ ਵੀ ਸਹੀ ਹੋ ਸਕਦਾ। ਹਰਨੇਕ ਸਿੰਘ ਨੇ ਵੀ ਕਈ ਗੱਲਾਂ 'ਚ ਲੌਜਿਕ ਬਹੁਤ ਵਧੀਆ ਹੁੰਦਾ, ਇਹ ਗੱਲ ਨਹੀਂ ਹੁੰਦੀ। ਖੈਰ ਤੁਸੀਂ ਇੱਦਾਂ ਦੀ ਗੱਲ ਠੀਕ ਹੈ, ਕਿਸੇ ਨੂੰ ਪਿਆਰ ਕਰਦੇ ਹੋ ਕਰੋ, ਪਰ ਇੱਦਾਂ ਤੁਸੀਂ ਸਰਟੀਫਿਕੇਟ ਨਾ ਦਿਆ ਕਰੋ ਕਿ ਫਲਾਣਾ ਬੰਦਾ ਹੀ ਸੱਚਾ ਦੁਨੀਆ 'ਚ, ਬਾਕੀ ਸਭ ਝੂਠੇ ਨੇ, ਇਹ ਗੱਲਾਂ ਨਹੀਂ ਹੁੰਦੀਆਂ। ਹਾਲਾਂਕਿ ਉਹਨਾਂ ਨੇ ਖੁਦ ਵੀ ਮੰਨਿਆ ਕਿ ਅਸੀਂ ਟਿਵਾਣੇ ਨਾਲ ਐਵੇਂ ਲੜੀ ਗਏ, ਇੰਦਰ ਸਿੰਘ ਘੱਗਾ ਤਾਂ ਸਾਨੂੰ ਗੁੰਮਰਾਹ ਕਰ ਗਿਆ, ਅਤੇ ਫਿਰ ਸੱਚਾ ਕੌਣ ਹੋਇਆ ਇਹਦੇ 'ਚ? ਖੈਰ ਮੰਨਣਾ ਨਹੀਂ ਤੁਸੀਂ ਨਾ, ਤੁਸੀਂ ਔਨ ਏਅਰ ਹੋ ਸਰ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਬਾਈ ਜੀ। ਹਾਂਜੀ, ਵੇਖੋ ਜੀ, ਗੱਲ ਇਹ ਆ ਬਈ, ਮਤਲਬ ਧੂੰਦਾ ਸਾਹਿਬ ਤੇ ਫਿਰ ਵੀ ਚਲੋ ਪੜ੍ਹੇ ਲਿਖੇ ਆ ਪ੍ਰੋਫੈਸਰ ਤੇ ਭਾਵੇਂ ਨਹੀਂ, ਪਰ ਘੱਗਾ ਤੇ ਆਪਣੇ ਮੂੰਹ ਮੰਨਦਾ ਵੀ ਪੜ੍ਹਿਆ ਮੈਂ 5 ਆ ਪਰ ਮੈਂ ਹੈਗਾ ਪ੍ਰੋਫੈਸਰ ਆ। ਤੇ ਮੈਨੂੰ ਯਾਦ ਹੈ ਮੈਂ ਇਸੇ ਸਟੂਡੀਓ ਚ ਉਹਨਾਂ ਨੂੰ ਪੁੱਛ ਲਿਆ ਜੀ, ਮੈਨੂੰ ਪਤਾ ਨਹੀਂ ਸੀ, ਮੈਂ ਇਸੇ ਸਟੂਡੀਓ ਚ ਉਹਨਾਂ ਨੂੰ ਪੁੱਛ ਲਿਆ, ਮੇਰੀ ਇੱਕ ਡਿਬੇਟ 'ਚ ਆਏ 2007 'ਚ, ਮੈਂ ਜੀ ਤੁਹਾਡੀ ਐਜੂਕੇਸ਼ਨ ਪ੍ਰੋਫੈਸਰ ਸਾਹਿਬ ਕਿੱਥੇ ਪੜ੍ਹਾਉਂਦੇ ਰਹੇ, ਕਹਿੰਦਾ ਇਹ ਨਾ ਪੁੱਛੋ ਕਿੱਥੇ ਪੜ੍ਹਾਉਂਦੇ ਰਹੇ, ਤੁਸੀਂ ਸਵਾਲ ਪੁੱਛੋ, ਇਦਾਂ ਦੇ ਪ੍ਰੋਫੈਸਰ ਵੀ ਨੇ। ਪੁੱਛਿਆ ਸੀ ਨਾ, ਅਸੀਂ ਮੀਟਿੰਗ ਕਰਨ ਗਏ ਸੀ ਤੇ ਅਸੀਂ ਕਿਹਾ ਸੀ ਵੀ ਤੁਸੀਂ ਪ੍ਰੋਫੈਸਰ ਬਣੇ ਕਿੱਦਾਂ, ਵੀ ਕੁਆਲੀਫਿਕੇਸ਼ਨ ਕੀ ਆ? ਕਹਿੰਦਾ 5ਵੀਂ। ਤੇ ਮੈਂ ਕਿਹਾ ਵੀ ਤੁਹਾਨੂੰ ਪ੍ਰੋਫੈਸਰ ਕਿਹਨੇ ਬਣਾਇਆ? ਕਹਿੰਦਾ ਆਪਣੇ ਟੌੜਾ ਸਾਹਿਬ ਨੇ। ਮੈਂ ਕਿਹਾ ਉਹ ਕਿੱਦਾਂ? ਕਹਿੰਦਾ ਮੈਨੂੰ ਸ਼੍ਰੋਮਣੀ ਕਮੇਟੀ 'ਚ ਲੈਂਦਾ ਸੀ ਤੇ ਮੈਂ ਸ਼ਰਤ ਹੀ ਇਹ ਰੱਖੀ ਸੀ ਵੀ ਜੇ ਪ੍ਰੋਫੈਸਰ ਕਹੇਗਾ ਤਾਂ ਮੈਂ ਸ਼੍ਰੋਮਣੀ ਕਮੇਟੀ 'ਚ ਆਉਣਾ, ਨਹੀਂ ਤੇ ਨਹੀਂ। ਮੈਂ ਹਲਾ ਸ਼੍ਰੋਮਣੀ ਕਮੇਟੀ ਅੜੀ ਸੀ ਤੇਰੇ ਤੋਂ ਬਗੈਰ। ਖੈਰ ਚਲੋ ਚਲੋ, ਖੈਰ ਇਸ ਗੱਲ ਨੂੰ ਆਪਾਂ ਛੱਡੀਏ। ਮੈਂ ਤੇ ਉਹ ਬਲਦੇਵ ਕੁਮਾਰ ਵਾਲੀ ਗੱਲ ਕਰਨੀ ਚਾਹੁੰਦਾ ਜੀ। ਹਾਂਜੀ, ਵੇਖੋ ਟਵਾਣਾ ਸਾਹਿਬ ਤੇ ਮੌਜਜ਼ ਜਿਹੜੇ ਸੁਣ ਰਹੇ ਸਾਰੇ ਆਪਣਾ ਕੀਮਤੀ ਸਮਾਂ ਕੱਢ ਕੇ ਜੀ, ਵੇਖੋ ਇੱਥੇ ਲੋਕ ਅਮਰੀਕਾ 'ਚ ਵੀ ਅਸਾਈਲਮ ਲੈਂਦੇ, ਕੈਨੇਡਾ 'ਚ, ਆਸਟ੍ਰੇਲੀਆ 'ਚ, ਸਾਰਿਆਂ ਦੇਸ਼ਾਂ 'ਚ ਲੈਂਦੇ ਆ। ਇਹਦੇ ਵਿੱਚ ਐਵੀਡੈਂਸ ਹੋਣੀ ਚਾਹੀਦੀ ਆ, ਜਿੱਦਾਂ ਮਤਲਬ ਇਹਨੇ ਆ ਕੇ ਕਿਹਾ ਵੀ ਮੈਨੂੰ ਪੁਲਿਸ ਵਾਲੇ ਤੰਗ ਕਰਦੇ ਆ ਜਾਂ ਉਹ ਲੋਕ ਘੱਟ ਗਿਣਤੀ ਨੂੰ ਤੰਗ ਕਰਦੇ ਆ, ਐਨੇ ਵੀ ਇਹਨਾਂ ਨੇ ਕਿਹਾ ਤੇ ਉਹ ਅਸਾਈਲਮ ਮਿਲ ਗਿਆ। ਉਹਦਾ ਐਵੀਡੈਂਸ ਮੰਗਦੇ ਆ, ਉਹ ਕਹਿੰਦੇ ਵੀ ਵਿਖਾ ਕਿੰਨੀ ਵਾਰ ਤੈਨੂੰ ਪੁਲਿਸ ਵਾਲੇ ਚੁੱਕ ਕੇ ਲਗਾਏ, ਕਿੰਨੀ ਵਾਰ ਤੈਨੂੰ ਮਾਰਿਆ, ਉਹਦਾ ਮੈਡੀਕਲ ਕਦੋਂ ਹੋਇਆ, ਜੇ ਤੈਨੂੰ ਕੋਈ ਮੌਬ ਲਾਂਚਿੰਗ ਹੋਈ ਤੇ ਦੱਸ ਕਿੱਥੇ ਉਹਦੀ ਕੈਮਰਿਆਂ ਦੀ, ਸਾਨੂੰ ਦਿਖਾ ਉਹਦੀ ਮਤਲਬ ਜਿਹੜੀ ਰਿਕਾਰਡਿੰਗ ਹੁੰਦੀ ਆ, ਬਿਲਕੁਲ ਸਬੂਤ ਮੰਗੇ ਜਾਂਦੇ ਨੇ ਜੀ। ਤੇ ਭੀੜ ਪਈ ਸੀ ਜਾਂ ਤੇਰੇ ਘਰ ਤੇ ਅਟੈਕ ਕੀਤਾ ਸੀ। ਨੰਬਰ 3 ਤੇ ਵੀ ਅੱਜ ਉਹਨੇ ਬਿਆਨ ਦਿੱਤਾ ਤੇ ਅੱਜ ਦੀ ਡੇਟ ਦੇ ਵਿੱਚ ਹੀ ਉਹਦਾ ਤੁਸੀਂ ਉਹ ਲਾਈ ਟੈਸਟ ਕਰ ਲਓ। ਹੈਨਾ, ਇਹ ਨੇ ਵੀ ਉਹਨੂੰ ਕਹਿਣ ਵੀ ਤੇਰਾ 5 ਅਕਤੂਬਰ ਨੂੰ ਕਰਾਂਗੇ, ਉਦੋਂ ਤੱਕ ਉਹ ਪ੍ਰਪੇਅਰ ਹੋ ਜਾਵੇ, ਅੱਜ ਹੀ ਉਹਦਾ ਲਾਈ ਟੈਸਟ ਕਰ ਲਓ। ਤੇ ਉਹਨੂੰ ਤਾਂ ਕੋਈ ਗੱਲ ਹੀ ਨਹੀਂ, ਉਹ ਤੇ ਐਵੇਂ ਜਿਹੜਾ ਮੋਦੀ ਨੂੰ ਸ਼ੇਰ ਦੱਸਦਾ ਪਿਆ ਡਰਾਮੇ ਕਰਨ ਆ ਗਿਆ, ਉਹਨੂੰ ਸਰਦਾਰ ਸੁਰੈਣ ਸਿੰਘ ਨੂੰ ਇਹਨੇ ਕਤਲ ਕੀਤਾ। ਮਿਹਰਬਾਨੀ, ਲਾਈ ਟੈਸਟ ਤਾਂ ਦੂਰ ਹੈ ਜੀ, ਜੇ ਕਿਸੇ ਅੱਛੇ ਜਰਨਲਿਸਟ ਨਾਲ ਹੀ ਡਿਬੇਟ 'ਚ ਬਿਠਾ ਲਓ ਨਾ, ਕੈਮਰੇ 'ਤੇ ਕੰਨ ਕੋਲੋਂ ਸ਼ੁਰੂ ਹੋਈ ਨਾ ਪਸੀਨੇ ਦੀ ਧਰਾਲ ਗਿੱਟਿਆਂ ਤੱਕ ਆ ਜਾਂਦੀ ਹੈ ਜੇ ਝੂਠ ਬੋਲਦਾ ਹੋਵੇ ਬੰਦਾ,
ਜਦੋਂ ਗ੍ਰਿਲ ਕੀਤਾ ਜਾਂਦਾ। ਸੋ ਇਸ ਕਰਕੇ ਉਹ ਹੁਣ ਉਹਦੀ ਬੇਟੀ ਕਹਿ ਰਹੀ ਆ ਰੀਆ, ਜਿਹੜੀ 10-11 ਸਾਲ ਦੀ ਧਿਆਣੀ ਹੈ ਬਲਦੇਵ ਕੁਮਾਰ ਦੀ ਅਤੇ ਭਾਵਨਾ ਦੀ, ਕਹਿੰਦੀ ਉੱਥੇ ਬੱਚੀਆਂ ਨੂੰ ਜਬਰੀ ਹੈ ਜਿਹੜਾ ਧਰਮ ਪਰਿਵਰਤਨ, ਇਹ ਚੀਜ਼ਾਂ ਮੰਨਿਆ ਹੋ ਸਕਦੀਆਂ ਨੇ। ਆ ਇੰਡੀਆ ਦੇ ਵਿੱਚ ਵੀ ਤਾਂ ਹੋ ਰਿਹਾ ਸੀ ਘਰ ਵਾਪਸੀ, ਕਿਵੇਂ ਡਾਂਗਾਂ ਲੈ ਕੇ ਕਹਿੰਦੇ ਸੀ ਬੋਲ ਜੈ ਸ਼੍ਰੀ ਰਾਮ। ਸੋ ਇਹ ਚੀਜ਼ਾਂ ਉਰੇ ਵੀ ਹੋ ਰਹੀਆਂ ਥੋੜ੍ਹੀਆਂ ਬਹੁਤੀਆਂ, ਜੇ ਉਰੇ ਵੀ ਹੋ ਰਹੀਆਂ ਉੱਥੇ ਵੀ ਹੋ ਰਹੀਆਂ ਹੋਣੀਆਂ, ਕੁਦਰਤੀ ਹੈ, ਕੱਟੜਤਾ ਹੈਗੀ ਹੈ। ਪਰ ਉਸ ਦੌਰਾਨ ਉਹ ਕਹਿ ਰਿਹਾ ਕਿ ਹੁਣ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਨਾ ਖਰਾਬ ਹੋਵੇ, ਪੜ੍ਹਾਈ ਨਾ ਖਰਾਬ ਹੋਵੇ, ਉੱਥੋਂ ਦੇ ਟੀਚਰ ਵਟਸਐਪ 'ਤੇ ਉਹਨਾਂ ਨੂੰ ਸਿਲੇਬਸ ਭੇਜਦੇ ਨੇ ਅਤੇ ਵਟਸਐਪ 'ਤੇ ਹੀ ਉਹ ਸਵਾਲ ਜਿਹੜੇ ਉਹਨਾਂ ਨੂੰ ਦੇ ਦਿੰਦੇ ਨੇ, ਲਿਖ ਕੇ ਉੱਤਰ ਲਿਖ ਕੇ ਦੇ ਦਿੰਦੇ ਨੇ। ਪਰ ਜਦੋਂ ਤੁਹਾਡੇ ਬੱਚਿਆਂ ਨੂੰ ਉੱਥੋਂ ਦਾ ਸਕੂਲ ਸਿਸਟਮ ਇੰਨਾ ਕੋਆਪਰੇਟ ਕਰਦਾ, ਸਹਿਯੋਗ ਦਿੰਦਾ ਕਿ ਵਟਸਐਪ 'ਤੇ ਤੁਹਾਨੂੰ ਪੜ੍ਹਾਈ ਕਰਾ ਰਹੇ ਨੇ, ਫਿਰ ਇਹ ਵੀ ਤਾਂ ਆਖੋ ਨਾ ਤੁਸੀਂ, ਜਿਹੜੀਆਂ ਬੁਰਾਈਆਂ ਬੁਰਾਈਆਂ ਨਾ ਗਿਣਾਈ ਜਾਓ, ਚੰਗਿਆਈਆਂ ਬਾਰੇ ਵੀ ਆਖੋ ਕਿ ਇਹ ਵੀ ਚੀਜ਼ਾਂ ਹੋ ਰਹੀਆਂ ਨੇ। ਸੋ ਪੋਲੀਟੀਕਲ ਮੈਲੇਜ ਹੈ ਜੀ, ਅੱਜ ਕੋਰੀਡੋਰ ਹੈ। ਹੁਣ ਸਿੱਧੂ ਦੀ ਜੱਫੀ, ਉਹ ਮਹਿਮਾਨ ਗਿਆ ਉੱਥੇ ਜੱਫੀ ਪਾ ਕੇ, ਕੀ ਗੁਨਾਹ ਹੋ ਗਿਆ? ਮੋਦੀ ਸਾਹਿਬ ਨੇ ਨਹੀਂ ਉੱਥੇ ਆਪਣਾ ਚੌਪਰ ਲਾਇਆ ਸੀਗਾ ਪਾਕਿਸਤਾਨ 'ਚ? ਇਸ ਕਰਕੇ ਗੁੰਮਰਾਹ ਕੀਤਾ ਜਾਂਦਾ ਹੈ। ਹੁਣ ਸਿੱਖਾਂ ਦੀ ਗੱਲ ਕੀਤੀ ਜਾਂਦੀ ਹੈ ਕਿ ਸਿੱਖਾਂ ਨੂੰ ਉੱਥੇ ਅਕੋਮੋਡੇਸ਼ਨ ਨਹੀਂ ਮਿਲੀ, ਸਿੱਖਾਂ ਨੂੰ ਮੱਥਾ ਟੇਕਣਾ ਚਾਹੀਦਾ, ਪਰ ਉੱਥੇ ਉਹਨਾਂ ਦੀਆਂ ਗੱਲਾਂ ਨਹੀਂ ਸੁਣਨੀਆਂ ਚਾਹੀਦੀਆਂ। ਉਹ ਮਤਲਬ ਪਹਿਰਾਵੇ ਦੇ ਵਿੱਚ ਵੀ ਕਹਿੰਦਾ ਮੈਂ ਹਿੰਦ ਜਿਹੜਾ ਹੈਗਾ ਨਾ, ਮੈਂ ਕਹਿੰਦਾ ਸਿੱਖ ਹਾਂ, ਉਹਨੇ ਦਾਅਵਾ ਕੀਤਾ ਮੈਂ ਹਿੰਦੂ ਸਿੱਖ ਹਾਂ। ਆਏ ਨੇ ਉਹ ਰਿਸ਼ੀਕੇਸ਼ ਦੀ ਯਾਤਰਾ ਦੇ ਵਾਸਤੇ, ਕੀ ਕਰੋਗੇ ਇਹਨਾਂ ਚੀਜ਼ਾਂ ਦਾ? ਤੁਸੀਂ ਆਨਰ ਹੋ ਸਰ, ਸਵਾਗਤ ਜੀ। ਸਤਿ ਸ਼੍ਰੀ ਅਕਾਲ ਜੀ, ਵਧੀਆ, ਤੁਸੀਂ ਸੁਣਾਓ ਭੋਲਾ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਮੈਂ ਤਾਂ ਇਹ ਚਾਹੁੰਦਾ ਕਿ ਲੋਕ ਨਾ ਪੰਮਾ ਫਸਣ ਵਾਲ ਜਿਹੜੇ ਲਕੀਰ ਦੇ ਫਕੀਰ ਹੋਏ ਪਏ ਆ ਸਾਰੇ, ਕਿਸੇ ਦੀ ਅੱਖ ਕੋਈ ਨੀ ਸੁਣਦਾ ਨਾ ਇਹ ਮੰਨਣ। ਭਾਰਤ ਚ ਕਿਹੜਾ ਇਹੋ ਜਿਹੇ ਘੱਟ ਹੋਇਆ ਗਾ? ਭਾਰਤ ਚ ਘੱਟ ਹੋ ਰਿਹਾ ਗਾ ਉਦੋਂ ਜੀ ਜੇ ਇੱਕ, ਮੈਂ ਕਹਿੰਦਾ ਵੀ ਇੱਕ ਬੰਦਾ ਉਹਨਾਂ ਦਾ ਆ ਕੇ ਉਹ ਕਹਿੰਦਾ ਤੇ ਸਾਡੇ ਕਿਹੜਾ ਜਾਂਦੇ ਨੀ, ਸਾਡੇ ਦੇਸ਼ ਦਾ ਦਵਾਜ ਦਿੰਦੇ ਹੋ ਬਾਜੂ ਵੀ। ਜੇ ਅੰਡ ਕੇ ਜਿਹੜਾ ਕੁਛ ਹੁੰਦਾ ਆਪਾਂ ਨੂੰ ਪਤਾ ਹੀ ਲੱਗਦਾ ਕੀ ਹੋ ਰਿਹਾ ਕੀ। ਬਿਲਕੁਲ ਬਿਲਕੁਲ, ਖੇਡ ਵੀ ਨਾ ਹੋ ਗਿਆ, ਕੋਈ ਪਤਾ ਲੱਗਦਾ ਕਿਸੇ ਨੂੰ ਜਾਂ ਟੈਲੀਵਿਜ਼ਨ ਜਾਂ ਮੋਬਾਈਲ ਜਾਂ ਕੋਈ, ਕੀ ਪਤਾ ਆਪਾਂ ਨੂੰ। ਬਿਲਕੁਲ, ਥੈਂਕ ਯੂ। ਅਸੀਂ ਪੂਰੇ ਦੇਸ਼ ਨੂੰ, ਕੌਮ ਨੂੰ ਇਸ ਬਣਾ 'ਤੇ ਨਹੀਂ ਜਿਹੜਾ ਹੈਗਾ ਗਲਤ ਕਰਾਰ ਸਕਦੇ। ਕਿੰਨੇ ਲੋਕ ਨੇ ਮਦਦ ਕਰ ਰਹੇ ਨੇ, ਆ 84 ਵਾਪਰਿਆ, ਕਿੰਨੇ ਹਿੰਦੂ ਵੀਰਾਂ ਨੇ ਸਿੱਖਾਂ ਦੀ ਮਦਦ ਕੀਤੀ, ਹੁਣ ਕਸ਼ਮੀਰ ਦੇ ਵਿੱਚ ਮਾੜਾ ਸਮਾਂ ਆਇਆ, ਕਿੰਨੇ ਸਿੱਖਾਂ ਭਰਾਵਾਂ ਨੇ ਮਦਦ ਕੀਤੀ। ਚੰਗਾ ਹੁੰਦਾ ਹਿੰਦੂ ਭਾਈਚਾਰਾ ਵੀ ਸ਼ਾਇਦ ਏਕੜ ਦੁੱਕੜ ਆਇਆ ਹੋਣਾ, ਉਹ ਵੀ ਖੁੱਲ੍ਹ ਕੇ ਆਉਂਦੇ। ਇੱਕ ਮੈਸੇਜ ਤਾਂ ਅਸੀਂ ਦਿੰਦੇ ਨਾ, ਸਰਕਾਰ ਦਾ ਫਰਜ਼ ਬਣਦਾ ਸੀ ਆਪਣੀ ਹਿਫਾਜ਼ਤ ਨਾਲ ਉਹਨਾਂ ਕਸ਼ਮੀਰੀ ਬੱਚਿਆਂ ਨੂੰ ਕਸ਼ਮੀਰ ਛੱਡ ਕੇ ਆਉਂਦੇ, ਪਰ ਸਰਕਾਰ ਨੇ ਤਾਂ ਕੋਈ ਕੋਸ਼ਿਸ਼ ਨਹੀਂ ਕੀਤੀ। ਆ ਸਰਕਾਰ ਵਾਲੇ ਹਰਿਆਣਾ ਵਾਲੇ CM ਖੱਟੜ ਸਾਹਿਬ, ਔਰ ਜਿਹੜਾ ਉੱਥੋਂ ਵਾਲਾ ਸੀਗਾ ਬਿਕਰਮ ਸੈਣੀ UP ਵਾਲਾ MLA, ਉਹ ਤਾਂ ਕਹਿੰਦਾ ਕਸ਼ਮੀਰੀ ਕੁੜੀਆਂ ਸੋਹਣੀਆਂ ਬਹੁਤ ਆਉਂਦੀਆਂ ਨੇ। ਔਕਾਤ ਤਾਂ ਤੁਹਾਡੀ ਕਸ਼ਮੀਰ ਦੇ ਸਿਓ ਖਰੀਦਣ ਵਾਲੀ ਨਹੀਂ, ਅਤੇ ਅੱਖ ਤੁਸੀਂ ਕਸ਼ਮੀਰ ਦੀਆਂ ਧਿਆਣੀਆਂ 'ਤੇ ਰੱਖ ਦਿਓ। ਕੀ ਇਹ ਜ਼ੁਲਮ ਨਹੀਂ? ਇੱਕ ਵਿਧਾਨਕਾਰ ਉੱਥੋਂ ਦਾ ਸ਼ਰੇਆਮ ਕਹਿੰਦਾ ਕਿ ਕਸ਼ਮੀਰੀ ਕੁੜੀਆਂ ਵਿਆਹ ਕੇ ਲਿਆਵਾਂਗੇ, ਉੱਥੇ ਤੁਸੀਂ ਕੀ ਕਰੋਗੇ ਨਾ? ਉਹਨਾਂ ਦੇ ਮੂੰਹ 'ਤੇ ਵੀ ਨਕੇਲ ਪਾਓ ਨਾ। ਖੈਰ, ਇੰਦਰਜੀਤ ਸਿੰਘ ਹੋਰਪੁਰੀ ਕਹਿੰਦੇ ਘੱਟ ਗਿਣਤੀਆਂ ਉੱਤੇ ਵਧੀਕੀਆਂ ਅਤੇ ਵਿਤਕਰੇ ਹਰ ਦੇਸ਼ 'ਚ ਹੁੰਦੇ ਨੇ, ਕਿਤੇ ਜ਼ਿਆਦਾ ਕਿਤੇ ਘੱਟ, ਖਾਸ ਕਰਕੇ ਭਾਰਤੀ ਖਿੱਤੇ 'ਚ ਜ਼ਿਆਦਾ। ਬਾਕੀ ਇਸ ਤਰ੍ਹਾਂ ਦੇ ਲੋਕ ਆਪਣੇ ਮੁਫਾਦ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਨਰਿੰਦਰ ਸਿੰਘ ਵਿਰਕ ਆਸਟ੍ਰੇਲੀਆ ਤੋਂ ਧੰਨਵਾਦ, ਕਹਿੰਦੇ ਇਹ ਪੱਤਾ ਖੇਡ ਰਿਹਾ, ਬਿਗ ਗੇਮ ਖੇਡ ਰਿਹਾ। ਬਲਵਿੰਦਰ ਬਾਈ ਜੀ ਜੁੜੇ ਨੇ ਚਰਨਵੀਰ ਰੰਧਾਵਾ ਆਸਟ੍ਰੇਲੀਆ ਤੋਂ, ਬਲਜੀਤ ਬਲ ਸਾਹਿਬ ਐਂਡ ਬਲਜਿੰਦਰ ਸਿੰਘ ਮੌੜ, ਨਿਰਮਲ ਸਿੰਘ ਜੱਸੀ ਤੁਗਲਵਾਲਾ ਹਾਂਗਕਾਂਗ, ਐਂਡ ਨੀਰਜ ਵਰਮਾ ਸਾਹਿਬ ਕਹਿੰਦੇ ਮੇ ਬੀ ਹੀ ਇਜ਼ ਏਜੈਂਟ, IS ਏਜੈਂਟ। ਅਤੇ ਇਸ ਦੌਰਾਨ ਜਿਹੜੀਆਂ ਇੰਡੀਅਨ ਏਜੰਸੀਆਂ ਨੇ IB ਵਗੈਰਾ, ਉਹਨਾਂ 'ਚ ਵੀ ਹੜਕੰਪ ਮੱਚ ਗਿਆ ਇਸ ਤੋਂ ਬਾਅਦ। ਸੰਧੂ ਸੁਖਚੈਨ ਸਿੰਘ ਕਹਿੰਦੇ ਜੋ ਕਿ ਸਿੱਖ ਸਰਦਾਰਾਂ ਨੇ ਇਸ ਹਲਕੇ ਦੇ MLA ਦਾ ਕਤਲ ਸੀ, ਬਿਲਕੁਲ ਕੀਤਾ ਸੀ ਜੀ ਕਤਲ ਉਹਨਾਂ ਨੇ। ਇਸ 'ਚ ਤੁਸੀਂ ਇੱਕ ਵਿਅਕਤੀ ਦਾ ਕਤਲ ਕਰਿਆ, ਅਤੇ ਫਿਰ ਤੁਹਾਨੂੰ ਕਿੱਦਾਂ ਇੱਕ ਅਮਨ ਪਸੰਦ ਸ਼ਹਿਰੀ ਕੋਈ ਕਹਿ ਸਕਦਾ? ਬਲਦੇਵ ਕੁਮਾਰ ਜੀ, ਤੁਸੀਂ ਸਜ਼ਾ ਵੀ ਕੱਟ ਕੇ ਆਏ ਹੋ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਪੁੱਛੋ ਜਿਹਨਾਂ ਦਾ ਜੀ ਵੱਢਿਆ, ਇਹਦਾ ਮਤਲਬ ਤੁਸੀਂ ਕਿਹੜੇ ਦੁੱਧ ਧੋਤੇ ਹੋ ਗਏ ਹੋ? ਰਿੱਕੀ ਖੱਟੜਾ ਸਾਹਿਬ ਜੁੜੇ ਨੇ, ਜਸ਼ਨ ਰੰਧਾਵਾ ਕਹਿੰਦੇ ਖੈਰ ਇਹ ਮੈਂ ਸਮਝ ਨਹੀਂ ਆਇਆ ਇਹਨਾਂ ਦਾ ਮਾਮਲਾ। ਐਂਡ ਜੱਸੀ ਤੁਗਲਵਾਲਾ ਕਹਿੰਦੇ ਸਿਆਸੀ ਸਟੰਡ ਲੱਗਦਾ, ਜੁਮਲੇਬਾਜ਼ੀ ਵਾਲਿਆਂ ਦੇ ਸਿਰ 'ਤੇ ਹੱਥ ਦਾ ਸਿਰ 'ਤੇ ਹੱਥ ਲੱਗਦਾ। ਬਿਲਕੁਲ ਜੀ, ਹੁਣ ਜਿਹੜੇ ਨੇ ਵਜ਼ੀਰ ਉਹਨਾਂ ਨੂੰ ਮਿਲਾਉਣ ਜਾ ਰਹੇ ਨੇ ਕਿ ਇਹਨਾਂ ਨੂੰ ਪੋਲੀਟੀਕਲ ਸਾਲਮ ਦਿਓ ਛੇਤੀ ਤੋਂ ਛੇਤੀ। ਕਿਵੇਂ ਭਾਰਤੀ ਮੀਡੀਆ ਉਹਨਾਂ ਨੂੰ ਹਾਈਲਾਈਟ ਕਰ ਰਿਹਾ, ਪਰ ਸਵਾਲ ਉਹਨਾਂ ਤੋਂ ਵੀ ਪੁੱਛੇ ਜਾਣੇ ਚਾਹੀਦੇ ਨੇ ਸਬੂਤਾਂ ਸਮੇਤ, ਕਿਉਂਕਿ ਤੁਸੀਂ ਇੱਕ ਨੇਸ਼ਨ 'ਤੇ ਇੱਕ ਦੇਸ਼ 'ਤੇ ਦੋਸ਼ ਲਾ ਰਹੇ ਹੋ। ਹਾਲਾਂਕਿ ਤੁਹਾਡੇ ਦੇਸ਼ ਦੇ ਉੱਤੇ UN 'ਚ ਵੀ ਮੁੱਦਾ ਉੱਠਿਆ ਕਿ ਘੱਟ ਗਿਣਤੀਆਂ ਜਾਂ ਕਸ਼ਮੀਰ ਦੇ ਵਿੱਚ ਜਿਸ ਤਰ੍ਹਾਂ ਅਣਐਲਾਨੀ ਐਮਰਜੈਂਸੀ ਲੱਗੀ ਹੋਈ ਹੈ। ਤੁਸੀਂ ਆਨਰ ਹੋ ਸਰ। ਹੈਲੋ, ਸਤਿ ਸ਼੍ਰੀ ਅਕਾਲ ਦੀਵਾਨਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਬਨਵੈਦ ਬੋਲ ਰਿਹਾ ਜੀ ਮੈਂ। ਹਾਂ ਬਨਵੈਦ ਸਾਹਿਬ, ਆਸਟ੍ਰੇਲੀਆ ਤੋਂ ਸਵਾਗਤ ਹੈ ਤੁਹਾਡਾ।
ਤੁਸੀਂ ਮੈਨੂੰ ਦੋ ਗੱਲ ਪਹਿਲੇ ਕਲੀਅਰ ਕਰਿਓ ਤੇ ਫਿਰ ਉਸ ਤੋਂ ਬਾਅਦ ਅਗਲੀ ਗੱਲ ਕਰਦੇ ਹਾਂ। ਪਹਿਲੇ ਤਾਂ ਇੱਕ ਤੇ ਦੱਸੋ ਕਿ ਤੁਸੀਂ ਇੱਕ ਵਾਰੀ ਉਹ ਲੱਗਦਾ ਸਿੱਖ ਹੈਗਾ ਬਲਦੇਵ ਸਿੰਘ ਦੀ ਜਗ੍ਹਾ ਬਲਦੇਵ ਕੁਮਾਰ ਕਿਉਂ ਕਹਿ ਰਹੇ ਹੋ ਉਸਨੂੰ? ਦੂਸਰੀ ਗੱਲ ਇਹ ਦੱਸੋ ਕਿ ਆਪਣਾ, ਚਲੋ ਪਹਿਲੇ ਇਹ ਦੱਸੋ ਫਿਰ ਮੈਂ ਦੂਸਰੀ। ਉਹ ਬਲਦੇਵ ਕੁਮਾਰ ਹੈ ਜੀ, ਉਹਨੇ ਦਾੜੀ ਵਧਾਈ ਹੈ। ਕੋਈ ਵੀ ਵਿਅਕਤੀ ਕਿਸੇ ਵੀ ਧਰਮ ਦਾ ਦਾੜੀ ਵਧਾ ਕੇ ਪੱਗ ਬੰਨ ਲੈਂਦਾ ਉਸਨੂੰ ਅਸੀਂ ਸਿੱਖ ਨਹੀਂ ਕਹਿ ਸਕਦੇ, ਹਾਲਾਂਕਿ ਉਹ ਕਹਿੰਦਾ ਮੈਂ ਸਿੱਖ ਹਾਂ ਪਰ ਸਿੱਖ ਦੀ ਪਰਿਭਾਸ਼ਾ ਹੋਰ ਹੈ। ਅਤੇ ਉਹ ਬਲਦੇਵ ਕੁਮਾਰ ਹੈ, ਉਹਦੀ ਵਾਈਫ ਦਾ ਨਾਂ ਭਾਵਨਾ, ਉਹਦੀਆਂ ਬੱਚੀਆਂ ਦੇ ਨਾਂ ਵੀ ਹਿੰਦੂ ਵਾਲੇ ਨੇ, ਬੇਸਿਕਲੀ ਉਹ ਹਿੰਦੂ ਭਾਈਚਾਰੇ 'ਚੋਂ ਹੈ ਜੀ, ਸਿੱਖ ਨਹੀਂ ਹੈ। ਦੂਸਰੀ ਗੱਲ ਹੁਣ ਅੱਗੇ ਚੱਲਦੇ ਹਾਂ, ਤੁਸੀਂ ਦੇਖੋ ਇੱਥੇ ਰਾਸ਼ਟਰੀ ਹੈ, ਸਿੱਖ ਸੰਗਤ ਕਰਕੇ ਬਣੀ ਹੋਈ ਹੈ। ਪਿੱਛੇ ਜੇ ਇੱਕ ਵੀਡੀਓ ਵੀ ਵਾਇਰਲ ਹੋਏ ਸੀ ਕਿ ਬਹੁਤ ਸਾਰੇ RSS ਦੇ ਬੰਦੇ ਕੇਸ ਦੇ ਪੱਗਾਂ ਰੱਖ ਰੱਖ ਕੇ ਸਿੱਖ ਬਣ ਕੇ ਤੇ ਇਹੋ ਜਿਹੇ ਭੇਸ਼ ਆਪਣੇ ਬਣਾਏ ਹੋਏ ਨੇ, ਪਿੱਛੇ ਵੀਡੀਓ ਵੀ ਆਈ ਸੀਗੀ ਇਹੋ ਜਿਹੀ। ਤਾਂ ਇਸ ਕਰਕੇ ਇੱਥੋਂ ਇਹ ਸਾਬਤ ਹੁੰਦਾ ਹੈਗਾ, ਤੁਸੀਂ ਆਪ ਵੀ ਗੱਲ ਕੀਤੀ ਕਿ ਇਸ ਬੰਦੇ ਦੇ ਲਿੰਕ BJP ਦੇ ਨਾਲ ਹੈਗੇ ਨੇ ਜੀ। ਤੁਸੀਂ ਦੇਖੋ ਕਿ ਆਪਣਾ ਜਿਹੜਾ ਹੁਣ ਕਹਿਣਾ ਪੈਂਦਾ ਹੈਗਾ ਕਿ BJP ਦੇ ਅੰਦਰੋਂ ਕਿੱਥੇ ਕਿੱਥੇ ਨਹੀਂ ਆਪਣੇ ਵਿਰੋਧੀਆਂ ਨੂੰ ਦਬਾਉਣ ਵਾਸਤੇ ਤੇ ਉਹਨਾਂ ਨੂੰ ਕਮਜ਼ੋਰ ਕਰਨ ਵਾਸਤੇ ਕੋਸ਼ਿਸ਼ਾਂ ਕੀਤੀਆਂ ਗਈਆਂ, ਈਵਨ ਇੰਡੀਆ 'ਚ ਵੀ ਤੇ ਬਾਹਰਲੇ ਮੁਲਕਾਂ ਦੇ ਅੰਦਰ ਪਾਕਿਸਤਾਨ ਨੂੰ ਕਰਨ ਵਾਸਤੇ ਕਮਜ਼ੋਰ ਤੇ ਉਹਦੀ ਛਵੀ ਨੂੰ ਆਪਣਾ ਦਿਖਾਉਣ ਵਾਸਤੇ ਨੈਗੇਟਿਵ। ਤੇ ਹੁਣ ਇਸ ਤਰ੍ਹਾਂ ਦੇ ਬੰਦੇ ਜਿਹੜਾ ਆ ਕੇ ਇਹੋ ਜਿਹੀ ਗੱਲ ਕਰ ਰਿਹਾ ਜੇ, ਇਹ ਵੀ ਇੱਕ ਉਹਨਾਂ ਕੋਸ਼ਿਸ਼ਾਂ ਦੇ ਵਿੱਚੋਂ ਅੱਗਾਂ ਕੋਈ ਕੋਸ਼ਿਸ਼ ਲੱਗ ਰਹੀ ਹੈ ਜੀ। ਥੈਂਕ ਯੂ, ਬਿਲਕੁਲ ਬਨਵੈਦ ਸਾਹਿਬ, ਇੱਦਾਂ ਦਾ ਹੈਗਾ ਨਾ, ਤੁਸੀਂ ਕਰਕੇ ਗੁੰਮਰਾਹ ਕਰ ਸਕਦੇ ਹੋ ਹੁਣ ਕਿ ਸਿੱਖਾਂ ਨਾਲ ਧੱਕਾ ਉੱਥੇ ਗੁਰਦੁਆਰੇ ਜਿਹੜੇ ਇੱਥੋਂ ਜਾਣ ਵਾਲੇ ਯਾਤਰੂ ਨੇ, ਅਸੀਂ ਤਾਂ ਕਦੇ ਸੁਣਿਆ ਨਹੀਂ ਆ। ਠੀਕ ਹੈ ਭੀੜ 'ਚ ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ, ਪਰ ਇਹ ਨਹੀਂ ਕਿ ਨਨਕਾਣਾ ਸਾਹਿਬ ਯਾਤਰਾ 'ਤੇ ਗਏ ਸਿੱਖਾਂ ਨੂੰ ਉੱਥੇ ਕੋਈ ਕੋਆਪਰੇਟ ਨਾ ਕੀਤਾ ਹੋਵੇ। ਗੁਰਦੀਪ ਸਿੰਘ ਕੰਗ ਲਿਖਦੇ ਨੇ, ਕਹਿੰਦੇ ਐਜ਼ ਸਿੰਪਲ ਐਜ਼ ਦੈਟ, ਬਲਦੇਵ ਕੁਮਾਰ ਕਹਿੰਦੇ ਜੀ ਇਹਨਾਂ ਨੇ ਸ਼ੇਰ ਦੀ ਖਲ ਪਾਈ ਫਿਰਦਾ। ਖੈਰ, ਜਸਵੰਤ ਸਿੰਘ ਸਿੱਧੂ ਜੀ ਜੁੜੇ ਨੇ, ਹਰਪਾਲ ਸਿੰਘ ਐਂਡ ਤਰਨਜੀਤ ਠੱਕਰ, ਇਕਬਾਲ ਸਿੰਘ ਕਹਿੰਦੇ ਮੈਨੂੰ ਲੱਗਦਾ ਜਦੋਂ ਕਰਤਾਰਪੁਰ ਸਾਹਿਬ ਲਾਂਘੇ ਦਾ ਕੰਮ ਸ਼ੁਰੂ ਹੋਇਆ ਉਦੋਂ ਤੋਂ ਪਾਕਿਸਤਾਨ ਨੂੰ ਬਦਨਾਮ ਕੀਤਾ ਜਾ ਰਿਹਾ। BJP ਸਰਕਾਰ ਵੱਲੋਂ ਲਾਂਘੇ ਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਣ ਦੀ ਕੋਸ਼ਿਸ਼ ਹੈ। ਗੁਰਚਰਨ ਕੌਰ ਪੈਂਡਰਾਣੀ, ਅਮਰਜੀਤ ਸਿੰਘ, ਰਸ਼ਪਾਲ ਸਿੰਘ ਚੰਗੇਰਾ, ਸਭ ਸੱਜਣਾਂ ਦਾ ਧੰਨਵਾਦ, ਤੁਸੀਂ ਆਨਰ ਹੋ ਸਰ। ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ। ਸਰ ਇਹ ਤਾਂ ਇੱਕ ਏਜੰਸੀਆਂ ਦੀ ਚਾਲ ਹੈ ਜੀ, ਬੰਦਾ ਫਿੱਟ ਕਰਕੇ ਉਧਰੋਂ ਲਿਆਂਦਾ ਜੀ। ਆਪ ਸੋਚੋ ਇਸ ਬੰਦੇ ਨੇ ਪੰਜਾਬ 'ਚ ਵਿਆਹ ਕਰਾਇਆ, ਕਿਸੇ RSS ਦਾ ਗੜ ਹੈ ਜੀ, ਐ ਉੱਥੋਂ ਦੀ ਲੜਕੀ ਹੈ ਜੀ, ਉੱਥੇ ਹੀ ਆ ਕੇ ਬੰਦਾ ਸ਼ਰਨ ਨੂੰ ਕਿਹਾ। ਫਿਰ ਸਿਰਫ ਸਰ ਕਰਤਾਰਪੁਰ ਕੋਰੀਡੋਰ ਨੂੰ ਤਾਪ ਪੀਟਾ ਕਰਨ ਦੀ ਕੋਸ਼ਿਸ਼ ਹੈ, ਹੈ ਇਹ ਕਦਾ ਬੰਦਾ ਸ਼ੇਰ ਦੀ ਗੱਲ ਪਾ ਕੇ ਆ ਗਿਆ ਇੱਥੇ, ਇਹਦੀ ਖੱਲ ਲਾਓ, ਇਹਨੂੰ ਵਿੱਚੋਂ ਕਦਾ ਕੱਢੋ ਤੇ ਵਾਪਸ ਕਰੋ ਜੁੱਤੀਆਂ ਮਾਰ ਕੇ। ਚਲੋ ਇੱਦਾਂ ਤਾਂ ਤੁਸੀਂ ਪਲੀਜ਼ ਨਾ, ਕਿਉਂਕਿ ਇੱਕ ਆਪਾਂ ਮਿਆਰ ਰੱਖਣਾ ਹੁੰਦਾ ਹਰ ਗੱਲਬਾਤ ਦਾ, ਇੱਦਾਂ ਤਾਂ ਆਪਾਂ ਨਾ ਕਹੀਏ, ਪਰ ਇਹ ਸਿੰਬਲੀ ਵਰਤ ਲਈ ਜਾਂਦੀ ਹੈ। ਸੋ ਇਸ ਦੌਰਾਨ ਜਿਹੜੀਆਂ ਇਹ ਚੀਜ਼ਾਂ ਨੇ, ਕਿਉਂਕਿ ਪਰੂਫ 'ਤੇ ਗੱਲ ਕਰੋ ਨਾ, ਮਤਲਬ ਕਿੰਨੇ ਲੋਕ ਨੇ ਉੱਥੇ ਅਮਨ ਅਮਾਨ ਨਾਲ ਵੱਸ ਵੀ ਰਹੇ ਨੇ, ਉੱਥੇ ਮੰਦਰਾਂ ਦੀ ਵੀ ਸਾਂਭ ਸੰਭਾਲ ਕਰ ਰਿਹਾ। ਇਮਰਾਨ ਖਾਨ ਦੇ ਆਲੇ ਦੁਆਲੇ ਜਿਹੜਾ ਕੱਟੜ ਪ੍ਰਸਤ ਲਾਣਾ ਹੈ, ਜਾਂ ਨਵਾਜ਼ ਸ਼ਰੀਫ ਹੈ, ਭੁੱਟੋ ਪਰਿਵਾਰ ਹੈ, ਜਿਹੜੇ ਸਾਈਡ ਤੋਂ ਲਾਂਭੇ ਹੋਏ ਨੇ, ਮਿਸਟਰ 10% ਵਰਗੇ ਲੋਕ ਜਿਹੜੇ ਲੁੱਟ ਰਹੇ ਨੇ ਪਾਕਿਸਤਾਨ ਨੂੰ, ਉੱਥੋਂ ਦਾ ਸਿਰ ਫਿਰਿਆ ਅੱਤਵਾਦੀ ਵਰਗ ਵੀ ਹੈ ਕੁਛ, ਜਿਹੜੇ ਇਮਰਾਨ ਖਾਨ ਨੂੰ ਆਪਣੀ ਸਰਕਾਰ ਨਹੀਂ ਚਲਾਉਣ ਦੇ ਰਹੇ। ਇਮਰਾਨ ਦੀ ਮਜਬੂਰੀ ਸਾਨੂੰ ਸਮਝਣੀ ਚਾਹੀਦੀ ਹੈ, ਪਰ ਉਹਨੂੰ ਹਰ ਗੱਲ 'ਤੇ ਘਸੜੀ ਜਾਣਾ, ਕਿਉਂਕਿ ਉਹਦੇ 'ਚ ਇਮਰਾਨ ਨੂੰ ਰਿਪਲੇਸ ਕਰਕੇ ਕਿੰਨੇ ਤਾਂ ਦੇਖੋ ਸਦਰ ਪਾਕਿਸਤਾਨ ਦੇ ਜਾਂ ਹੋਰ ਲੋਕ, ਸਾਬਕਾ PM ਨਵਾਜ਼ ਸ਼ਰੀਫ, ਜਿਹੜੇ ਸ਼ਰੀਫ ਵੀ ਨਹੀਂ ਸੀਗੇ, ਉਹ ਲੋਕ ਉਹਨੇ ਬੰਦ ਕੀਤੇ ਹੋਏ ਨੇ, ਉਹ ਲੋਕ ਕਦੋਂ ਟਿਕਣ ਦੇਣਗੇ ਕਿ ਇਮਰਾਨ ਦੀ ਸਰਕਾਰ ਜਿਹੜੀ ਹੈ ਕਾਇਮ ਰਹੇ? ਸੋ ਇਸ ਕਰਕੇ ਇਮਰਾਨ ਬਹੁਤ ਪਾਸਿਆਂ ਤੋਂ ਘਿਰਿਆ ਹੋਇਆ, ਉਹਨੂੰ ਇਸ ਤਰ੍ਹਾਂ ਦੀਆਂ ਸਮੱਸਿਆਵਾਂ 'ਚ ਹੋਰ ਉਲਝਾ ਕੇ, ਜਾਤੀਆਂ ਦੇਖੋ ਹੋ ਸਕਦੀਆਂ ਨੇ, ਹੁੰਦੀਆਂ ਨੇ, ਜਾਤੀਆਂ ਸਾਡੇ ਵੀ ਹੁੰਦੀਆਂ ਨੇ, ਕਿਉਂਕਿ ਰੋਜ਼ ਕਿਵੇਂ ਕੁੱਟਿਆ ਜਾ ਰਿਹਾ। ਸੋ ਇਸ ਕਰਕੇ ਉਹਦੇ ਲਈ ਅਸੀਂ ਪੂਰੀ ਇਮਰਾਨ ਖਾਨ ਸਰਕਾਰ ਨੂੰ ਜਿਹੜਾ ਗਲਤ ਨਹੀਂ ਐਲਾਨ ਸਕਦੇ, ਸਾਨੂੰ ਉਸ ਦੀ ਮਜਬੂਰੀ ਵੀ ਸਮਝਣੀ ਚਾਹੀਦੀ ਹੈ, ਅਤੇ ਉਸ ਮਜਬੂਰੀ ਨੂੰ ਕੈਸ਼ ਕਰਨ ਵਾਲਿਆਂ ਦੀ ਵੀ ਅਸਲੀਅਤ ਸਾਨੂੰ ਪੇਸ਼ ਕਰਨੀ ਚਾਹੀਦੀ ਹੈ। ਪਰ ਅਫਸੋਸ ਕਿ ਮੀਡੀਆ ਵੀ ਹਿੰਦੂ, ਸਿੱਖ, ਖਾਲਿਸਤਾਨ, ਹਿੰਦੁਸਤਾਨ, ਪਾਕਿਸਤਾਨ ਇਹਨਾਂ ਵਰਗਾਂ 'ਚ ਵੰਡਿਆ ਪਿਆ, ਜਿਹੜਾ ਕਿ ਮੀਡੀਆ ਇਹਨਾਂ ਵਰਗਾਂ 'ਚ ਵੰਡਿਆ ਨਹੀਂ ਜਾਣਾ ਚਾਹੀਦਾ। ਪਾਕਿਸਤਾਨੀ ਮੀਡੀਆ ਤਾਂ ਸਰਜੀਕਲ ਸਟ੍ਰਾਈਕ ਤੋਂ ਬਾਅਦ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲਾਉਂਦਾ ਸੀ। ਮੈਂ ਤਾਂ ਇੱਥੋਂ ਤੱਕ ਵੀ ਕਹਿਣਾ ਕਿ ਕਿਸੇ ਵੀ ਮੀਡੀਆ ਨੂੰ ਉਸ ਦੇ ਮੁਲਕ ਦੀ ਜਿੰਦਾਬਾਦ ਨਹੀਂ ਕਰਨੀ ਚਾਹੀਦੀ ਬਲੋੜੀ, ਕਿਉਂਕਿ ਤੁਸੀਂ ਇੰਟਰਨੈਸ਼ਨਲ ਪ੍ਰਤੀਨਿਧ ਹੋ, ਤੁਸੀਂ ਪਾਕਿਸਤਾਨ ਦੇ ਵਿੱਚ ਵੀ ਜੋ ਕੁਛ ਹੋ ਰਿਹਾ ਉਸ ਦੇ ਬਾਰੇ ਵੀ ਪੱਖ ਪੇਸ਼ ਕਰਨਾ ਤੁਹਾਡੀ ਜੌਬ ਹੈ। ਤੁਹਾਡੇ ਲਈ ਪਾਕਿਸਤਾਨ ਵੀ ਜਿੰਦਾਬਾਦ ਹੈ, ਤੁਹਾਡੇ ਲਈ ਭਾਰਤ ਵੀ ਜਿੰਦਾਬਾਦ ਹੈ, ਕੈਨੇਡਾ, ਅਮੈਰੀਕਾ ਵੀ ਜਿੰਦਾਬਾਦ ਹੈ, ਤੁਹਾਡੇ ਲਈ ਕੋਈ ਮੁਰਦਾਬਾਦ ਨਹੀਂ ਹੋਣਾ ਚਾਹੀਦਾ। ਤੁਹਾਡੀ ਸੋਚ ਇਹ ਹੋਣੀ ਚਾਹੀਦੀ ਹੈ ਜਰਨਲਿਸਟਾਂ ਦੀ। ਤੁਸੀਂ ਆਨਰ ਹੋ ਸਰ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਨੇਤਰ ਸਿੰਘ ਬਾਠਾਂ ਵਾਲਿਓ।
ਮੁੱਦਾ ਬਾਈ ਜੀ ਚੱਲ ਰਿਹਾ ਜਿਹੜਾ ਬਲਦੇਵ ਕੁਮਾਰ ਆਇਆ ਖੰਨੇ ਵਾਲਾ ਖੰਨੇ ਆਇਆ ਜਿਹੜਾ ਪਾਕਿਸਤਾਨੀ ਨਾਗਰਿਕ ਕਹਿੰਦਾ ਜ਼ੁਲਮ ਬਹੁਤ ਹੋ ਰਿਹਾ ਕੀ ਵਾਕਈ ਸੱਚਾਈ ਹੈ ਜਾਂ ਬੀਜੇਪੀ ਦੀ ਕੋਈ ਚਾਲ ਹੈ ਇਹਦੇ ਚ ਇਹਦਾ ਬੀਜੇਪੀ ਦੀ ਚਾਲ ਆ ਜੀ ਝੂਠ ਬੋਲਦੇ ਨੇ ਹੁਣ ਇਦੋਂ ਵੱਧ ਕੀ ਝੂਠ ਬੋਲਣਗੇ ਸਾਰਾ ਤਾਂ ਦੇਸ਼ ਲੁੱਟ ਲਿਆ ਇਹਨਾਂ ਨੇ ਝੂਠ ਬੋਲ ਕੇ ਜੀ ਇਹਦਾ ਤਿਨਕਾ ਲੱਭਦੇ ਨੇ ਹੁਣ ਤੁਰਜੀ ਨੂੰ ਜਿਵੇਂ ਮਰਜ਼ੀ ਨੇ ਅੱਤ ਚੱਬਿਆ ਨੋਟਬੰਦੀ ਦਾ ਪ੍ਰਭਾਵ ਪੈ ਗਿਆ ਗਰੀਬੀ ਆ ਗਈ ਤੇ ਇਹਨਾਂ ਨੂੰ ਹੁਣ ਕੋਈ ਲੱਭਦਾ ਨੀ ਮੁੱਦਾ ਜੀ ਇਹਦਾ ਇੱਕ ਨਾਲ ਡਰਾਮਾ ਕਰ ਰਹੇ ਨੇ ਹੋਰ ਕੁਛ ਨੀ ਕਰ ਰਹੇ ਥੈਂਕ ਯੂ ਬਲਦੇਵ ਸਿੰਘ ਜੀ ਥੈਂਕ ਯੂ ਅਗਲੇ ਕਾਲਰ ਸਵਾਗਤ ਹੈ ਜੀ ਸੋ ਦੋਸਤੋ ਜੋ ਵੀ ਕੁਝ ਗਲਤ ਹੋ ਰਿਹਾ ਉਹਦੇ ਬਾਰੇ ਅਸੀਂ ਜਿਹੜਾ ਹੈਗਾ ਸਪਸ਼ਟ ਸਾਨੂੰ ਪੱਖ ਸਾਹਮਣੇ ਲਿਆਉਣੇ ਚਾਹੀਦੇ ਨੇ ਸੋ ਇਹ ਸੀ ਗੱਲਬਾਤ ਸੋ ਉਮੀਦ ਕਰੀਏ ਕਿ ਹੋਵੇ ਕਿਤੇ ਮੇਲ ਰੱਬਾ ਦਿੱਲੀ ਅਤੇ ਲਾਹੌਰ ਦਾ ਸਾਨੂੰ ਇਹ ਜਿਹੜੇ ਅਸੀਂ ਬਰੂਦ ਬੀਜ ਰਹੇ ਹਾਂ ਕਣਕਾਂ ਦੇ ਰਾਖੇ ਜਿਹੜੇ ਇਹ ਇਸ ਤਰ੍ਹਾਂ ਦੀਆਂ ਮਜ਼ੈਲਾਂ ਬੀੜਨ ਲੱਗੇ ਨੇ ਉਹਨਾਂ ਨੂੰ ਰੱਬ ਸਮੱਤ ਬਖਸ਼ੇ ਅਸੀਂ ਇਸ ਖਿੱਤੇ ਨੂੰ ਸ਼ਾਂਤੀ ਵਾਲਾ ਖਿੱਤਾ ਬਣਾਈਏ ਅਮਨ ਨਾਲ ਵਸੀਏ ਅਤੇ ਅਮਨ ਨਾਲ ਵਸਣ ਦਈਏ ਕੱਲ੍ਹ ਫਿਰ ਮਿਲਣ ਦੇ ਵਾਅਦੇ ਨਾਲ ਮੈਂ ਪਰਮਿੰਦਰ ਸਿੰਘ ਟਿਵਾਣਾ ਸਭ ਸੱਜਣਾਂ ਤੋਂ ਇੱਥੇ ਹੀ ਆ ਗਿਆ ਚਾਹਾਂਗਾ ਧੰਨਵਾਦ ਸਤਿ ਸ਼੍ਰੀ ਅਕਾਲ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਅਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਅਤੇ ਨੋਟੀਫਿਕੇਸ਼ਨ ਲਈ ਬੈੱਲ ਆਈਕਨ ਵਾਲੇ ਬਟਨ 'ਤੇ ਕਲਿੱਕ ਕਰੋ